गुड इवनिंग टू एवरीवन एंड गुड इवनिंग डॉक्टर साहब। गुड इवनिंग जी। आज का जिहड़ा टॉपिक साडा हैगा आ ओह बहुत ज्यादा एक बेसिक है कि इम्यूनिटी ते आपां अगे वी कई बार डिस्कस कर चुके हैं। डॉक्टर साहब ने बहुत सारियां इनफॉरमेशन दित्ती हैं सानू। ते जिहड़ा साडा अज दा टॉपिक है ओह वी इसी ते ही बेस्ड है कि ऑटो इम्यूनिटी की हुंदी है और ये किदा काम करती है, किवें काम करती है, कि हाउ डज इट वर्क्स। ते आपां वेलकम करते हैं डॉक्टर जे एस विर्क जी दा, जगतजीत सिंह विर्क जी, MBBS, FAMS, FCGP, PGD, GM, फगवाड़ा तो हमेशा दी तरह साडे नाल रूबरू हुए हैं और बहुत सारी इनफॉरमेशन देने वास्ते। और अगर तुहाडे कोई क्वेश्चंस है तां इन द एंड ऑफ द सेशन आपां उन्हूं भी कंप्लीट करांगे। सो आज का जेड़ा सेशन है वो आपां स्टार्ट कर दें। वेलकम डॉक्टर साहब। थैंक यू चेतना जी। मेरे बहुत ही प्यारे भैनों ते भरावो, अज असी एक बहुत ही बर्निंग टॉपिक लैके आए हैं, जिहड़ा है आटो इम्यूनिटी। आटो इम्यूनिटी कोई डिजीज नहीं है, पर ये एक प्रोसेस है जिस प्रोसेस दे नाल वर्ल्ड दे विच सब तो ज्यादा डेथ और कैंसर तो ज्यादा डेथ सुनिया, पर ये नहीं है। ऑटो इम्यूनिटी दियां डिजीजेस जेडियां हैगियां इस प्रोसेस दे अंडर आंदियां आ। तकरीबन 100 तो ज्यादा अजकल साइंसदाना ने कढ लईयां आ कि 100 तो ज्यादा डिजीजेस ऐसियां आ जिन्हां दा रूट काज ऑटो इम्यूनिटी है। ये इन्ना इंपॉर्टेंट टॉपिक है कि मेरा ख्याल है कि हर एक नू एदी नॉलेज होनी चाहिए आ और हर एक इंसान नू एदे बारे पूरी तरह जानना बहुत जरूरी हैगा है। ओ इस नू ए समझदी आ कि ए ठीक नहीं हो सकती, पर अज असी गल करांगे कि इनू ठीक करना थोड़े अपने हाथ दे विच है और तुसी इनू बड़ी आसानी नाल ठीक कर सकते हो। और किथे तां ए बीमारी है जिथे के लाइफ लॉन्ग थानू तकलीफ दिंदी है और दूसरी तरफ तुसी अपने आप इनू ठीक कर सकते हैं। इस लई ये अज दा जिहड़ा टॉपिक है बहुत ही इंपॉर्टेंट है। हुण आपां गल करांगे कि ऑटो इम्यूनिटी की है। इम्यून सिस्टम जिहड़ा साडा डिफेंस सिस्टम हैगा आ, जिहदे नाल साडा जिहड़ा बॉडी हैगी आ सानू बचाउंदी है माइक्रो ऑर्गेनिजम्स तो, टॉक्सिन्स तो, जहरां तो, उहनूं इम्यून सिस्टम कहिंदे आ। उहदी किसे भी बांह विच नुक्स है जो शरीर विच गलत इम्यून फंक्शन नूं चालू करदा है। उहदे किसे भी बांह दे विच मतलब कि उहदे जिहड़े पार्ट हैगे आ उहदे किसे पार्ट दे विच वी ए नुक्स हो जांदा है कि शरीर विच गलत इम्यून फंक्शन होना शुरू हो जाता है। एक्चुअली ये गलत इम्यून फंक्शन नहीं है, साड़ी बॉडी बहुत सियानी है, कोई भी गलत स्टेप नहीं लेंदी, पर ये इम्यून फंक्शन सानू बचाउन दे विच साड़ी बॉडी नू बचाउन दे विच हिस्सा पाउंदा है, क्योंकि ये इम्यून फंक्शन ऐसा है जो साड़ियां गलतियां होंदियां है उन्हां तो सानू बचाउन दी कोशिश करदा है, ते असी इहनूं समझ लैंदे हां कि ये साडे लई घातक है। इस नूं एक वर्तारे वजों परिभाषित किया जा सकता है जिस विच एंटीबॉडीज जां टी सैल आटो एंटीजन्स ये दोनों ही चीजां जिहड़े टॉक्सिन्स हैगे आ जां जिहड़ियां उहदियां एंटीबॉडीज हैगियां नाल प्रतिक्रिया करदे हन। ये दोनों एंटीजन एंटीबॉडी रिएक्शन हुंदा हैगा आ। ऑटो इम्यूनिटी जां जिहड़ी स्वय इम्यूनिटी है
ਇਹ ਇਮਿਊਨ ਬਿਮਾਰੀਆਂ ਨੂੰ ਪ੍ਰੇਰਿਤ ਕਰਦੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ 100 ਤੋਂ ਵੱਧ ਬਿਮਾਰੀਆਂ ਜਿਹੜੀਆਂ ਹੈਗੀਆਂ ਆ ਉਹ ਆਟੋ ਇਮਿਊਨਿਟੀ ਦੇ ਆਧਾਰਿਤ ਹੈਗੀਆਂ ਆ। ਇਮਿਊਨ ਸਿਸਟਮ ਵਿੱਚ ਸਵੈ ਪ੍ਰਤੀ ਪ੍ਰਤੀਰੋਧਕ ਪ੍ਰਤੀਕਿਰਿਆ, ਜਾਣੀ ਇਮਿਊਨ ਸਿਸਟਮ ਵਿੱਚ ਜਿਹੜੀ ਸਾਡੇ ਬਾਡੀ ਦੇ ਵਿੱਚ ਪ੍ਰਤੀਰੋਧਕ ਪ੍ਰਤੀਕਿਰਿਆ ਹੈਗੀ ਆ ਉਹਨੂੰ ਦਬਾਉਣ ਲਈ ਵੱਖ ਵੱਖ ਵਿਧੀਆਂ ਹੁੰਦੀਆਂ ਹਨ, ਅਤੇ ਇਹਨਾਂ ਵਿਧੀਆਂ ਦੇ ਵਿਗਾੜ ਦੇ ਨਤੀਜੇ ਵਜੋਂ ਸਵੈ ਇਮਿਊਨ ਬਿਮਾਰੀਆਂ ਹੁੰਦੀਆਂ ਹਨ। ਜਦੋਂ ਇਹ ਵਿਗੜ ਜਾਂਦਾ ਹੈ, ਇਹਨੂੰ ਸੌਖੇ ਲਫ਼ਜ਼ਾਂ ਦੇ ਵਿੱਚ ਕਹੀਏ ਕਿ ਸਾਡੀ ਬਾਡੀ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਹੈ ਕਿ ਜਿਹੜੇ ਸਾਡੇ ਇਮਿਊਨ ਸੈਲਸ ਹੈਗੇ ਆ, ਜਿਹੜੇ ਸਾਡੇ ਡਿਫੈਂਸ ਸੈਲਸ ਹੈਗੇ ਆ, ਜਿਹੜੇ ਸਾਡੇ ਬਾਡੀ ਦੇ ਵਿੱਚ ਪਰਮਾਤਮਾ ਨੇ ਉਹ ਇਮਿਊਨ ਸਿਸਟਮ ਬਣਾਇਆ ਆ ਜਿਹੜਾ ਕਿ ਬਾਹਰ ਆ ਵਾਇਰਸਿਸ ਹੈਗੇ ਆ, ਹੋਰ ਟੌਕਸਿਨਸ ਹੈਗੇ ਆ, ਉਹਨਾਂ ਤੋਂ ਬਚਾਉਣ ਲਈ ਸਾਡੇ ਜਿਹੜੇ ਸੈਲਸ ਹੈਗੇ ਆ ਉਹ ਉਹਨਾਂ ਦੇ ਉੱਤੇ ਹਮਲਾ ਕਰਦੇ ਆ ਔਰ ਉਹਨਾਂ ਨੂੰ ਮਾਰਦੇ ਹੈਗੇ ਆ। ਇਹ ਔਰ ਸੈੱਲਾਂ ਨੂੰ ਵੀ ਮਾਰਨ ਪੈਂਦੇ ਆ, ਉਹਦੇ ਨਾਲ ਸਾਡੇ ਸੈੱਲ ਜਿਹੜੇ ਆ ਉਹ ਡਿਜ਼ੀਜ਼ ਹੋ ਜਾਂਦੇ ਆ, ਉਹਦੇ ਵਿੱਚ ਇਨਫਲੇਮੇਸ਼ਨ ਹੋ ਜਾਂਦੀ ਆ ਔਰ ਉਹਨੂੰ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੇ ਹੈਗੇ ਆ। ਇਹ ਬੇਸਿਕ ਸਿੰਪਲ ਇਹਦਾ ਅਰਥ ਹੈਗਾ ਆ। ਨੁਕਸ ਜਿਹੜਾ ਪਦੇਸ਼ੀ ਜਿਹਨੂੰ ਇਨੇਟ ਕਹਿੰਦੇ ਹੈਗੇ ਆ, ਜਿਹੜਾ ਕਿ ਮੁੱਢ ਤੋਂ ਹੀ ਹੁੰਦਾ ਹੈਗਾ ਆ ਤੇ ਪੂਰਕ ਕੰਪਲੀਮੈਂਟ ਵਾਲਾ ਹੁੰਦਾ, ਬਾਹ ਵਿੱਚ ਹੁੰਦਾ ਆ, ਜਾਂ ਅਨੁਕੂਲ ਜਾਂ ਅਡੈਪਟਿਵ, ਜਿਹੜਾ ਅਸੀਂ ਅਡੈਪਟ ਕਰਦੇ ਹਾਂ, ਜਿਹੜਾ ਕਿ ਸਾਨੂੰ ਬਾਰ ਬਾਰ ਇਨਫੈਕਸ਼ਨ ਹੋਣ ਤੋਂ ਬਾਅਦ ਅਸੀਂ ਸਾਡੇ ਐਂਟੀਬਾਡੀਜ਼ ਬਣ ਜਾਂਦੀਆਂ ਆ, ਉਹਦੇ ਵਿੱਚ ਹੋ ਸਕਦਾ ਹੈ, ਜਿਸ ਵਿੱਚ ਸੈੱਲ ਨਿਰਦੇਸ਼ਿਤ ਟੀ ਸੈੱਲ ਜਿਹੜੇ ਹੈਗੇ ਆ ਉਹ ਸਾਡੇ ਇਮਿਊਨ ਫੰਕਸ਼ਨ ਦੇ ਸੈੱਲ ਹੁੰਦੇ ਹੈਗੇ ਆ, ਜਾਂ ਹਿਊਮਰਲ ਸਾਈਡ ਬੀ ਸੈੱਲ ਹੁੰਦੇ ਆ ਜਿਹੜੇ ਕਿ ਐਂਟੀਬਾਡੀਜ਼ ਬਣਾਉਂਦੇ ਆ। ਕੋਈ ਵੀ ਐਂਟੀਜਨ ਹੁੰਦਾ ਆ, ਟੌਕਸਿਨ ਹੁੰਦਾ ਆ, ਮਾਈਕਰੋ ਆਰਗੇਨਿਜ਼ਮ ਹੁੰਦਾ ਆ, ਉਹਦੇ ਅਗੇਂਸਟ ਉਹਨੂੰ ਡਿਸਟਰੋਏ ਕਰਨ ਲਈ, ਨਸ਼ਟ ਕਰਨ ਲਈ ਐਂਟੀਬਾਡੀਜ਼ ਬਣਦੀਆਂ ਹੈਗੀਆਂ ਆ, ਉਹ ਬੀ ਸੈੱਲ ਬਣਾਉਂਦੀਆਂ ਹੈਗੀਆਂ ਆ। ਇਮਿਊਨਿਟੀ ਵਿੱਚ ਨੁਕਸ ਇਮਿਊਨ ਸਿਸਟਮ ਦੇ ਕੰਮ ਦੇ ਅਧੀਨ ਹੋ ਸਕਦਾ ਹੈਗਾ ਆ, ਤੇ ਜੋ ਜੈਨੇਟਿਕ ਜਾਂ ਐਕਵਾਇਰ ਹੋ ਸਕਦਾ ਹੈ, ਜੈਨੇਟਿਕ ਵੀ ਹੋ ਸਕਦਾ ਔਰ ਐਕਵਾਇਰ ਵੀ ਹੋ ਸਕਦਾ, ਅਸੀਂ ਬਾਅਦ ਦੇ ਵਿੱਚ ਵੀ ਪੈਦਾ ਕਰ ਸਕਦੇ ਹੈਗੇ ਆ। ਨੁਕਸ ਜਿਹੜਾ ਆ ਇਮਿਊਨ ਸਿਸਟਮ ਦਾ ਜ਼ਿਆਦਾ ਕੰਮ ਕਰਨਾ ਹੋ ਸਕਦਾ ਹੈ, ਜਦੋਂ ਇਹ ਜਿਹੜਾ ਇਮਿਊਨ ਸਿਸਟਮ ਆ ਜ਼ਿਆਦਾ ਕੰਮ ਕਰਦਾ ਕਿਸ ਵੇਲੇ ਕੰਮ ਕਰਦਾ, ਜਦੋਂ ਅਲਰਜੀਜ਼ ਹੋ ਜਾਂਦੀਆਂ ਆ, ਉਹ ਵੀ ਇਮਿਊਨ ਸਿਸਟਮ ਓਵਰ ਰਿਐਕਟ ਕਰ ਜਾਂਦਾ, ਹਾਈਪਰ ਸੈਂਸਿਟਿਵਿਟੀ ਰਿਐਕਸ਼ਨ ਹੋ ਜਾਂਦਾ ਹੈਗਾ ਆ, ਉਹ ਵੀ ਇੱਕ ਪ੍ਰਤੀਕਿਰਿਆ ਹੁੰਦੀ ਹੈਗੀ ਆ। ਇਮਿਊਨ ਸਿਸਟਮ ਦੇ ਇਸ ਨੁਕਸ ਨੂੰ ਸਰੀਰ ਦੀ ਇਮਿਊਨ ਸਿਸਟਮ ਵਿੱਚ ਗਲਤ ਦਿਸ਼ਾ ਵਿੱਚ ਪ੍ਰਤੀਰੋਧਕ ਪ੍ਰਤੀਕਿਰਿਆ, ਜਿਹਨੂੰ ਮਿਸਡਾਇਰੈਕਟਿਡ ਇਮਿਊਨ ਰਿਸਪੌਂਸ ਕਹਿੰਦੇ ਆ, ਉਹਨੂੰ ਕਿਹਾ ਜਾ ਸਕਦਾ ਹੈ। ਦੇਖਣ 'ਚ ਇਹ ਹੀ ਆਇਆ ਹੈ ਕਿ ਜਿਹੜੀ ਸਾਡੀ ਇਮਿਊਨਿਟੀ ਹੈ ਉਹ ਕਦੀ ਗਲਤ ਨਹੀਂ ਹੋਈ, ਇਮਿਊਨਿਟੀ ਸਾਨੂੰ ਬਚਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਦਿੰਦੀ ਹੈ, ਪਰ ਸਾਡਾ ਜਿਹੜਾ ਗਲਤ ਸਿਸਟਮ ਹੈਗਾ ਲਾਈਫ ਸਟਾਈਲ ਦਾ, ਖਾਣ ਦਾ, ਸਾਡੇ ਮਤਲਬ ਪੇਟ ਦੇ ਵਿੱਚ ਗਲਤ ਚੀਜ਼ਾਂ ਪਾਉਣ ਦਾ, ਉਹਦੇ ਅਗੇਂਸਟ ਜਿਹੜੀਆਂ ਚੀਜ਼ਾਂ ਬਣਦੀਆਂ ਹੈ ਜਾਂ ਉਹ ਸਾਡੇ ਸਰੀਰ ਨੂੰ ਖਰਾਬ ਕਰਦੀਆਂ ਆ, ਉਹਦੇ ਅਗੇਂਸਟ ਜਿਹੜਾ ਬਚਾਉਣ ਦੀ ਕੋਸ਼ਿਸ਼ ਕਰਦਾ ਹੈਗਾ ਆ ਸਾਡਾ ਇਮਿਊਨ ਸਿਸਟਮ, ਉਹ ਇੱਕ ਤਰ੍ਹਾਂ ਦਾ ਆਟੋ ਇਮਿਊਨਿਟੀ ਦਾ ਰੂਪ ਧਾਰਨ ਕਰ ਲੈਂਦਾ ਹੈਗਾ ਆ। ਇਹ ਬੇਸਿਕ ਸਿੰਪਲ ਇਹਦੀ ਇਹਦੀ ਪਰਿਭਾਸ਼ਾ ਹੈ। ਸਵੈ ਪ੍ਰਤੀਰੋਧਕਤਾ ਇੱਕ ਜੀਵ ਦੀ ਆਪਣੇ ਖੁਦ ਦੇ ਭਾਗਾਂ, ਖੁਦ ਦੇ ਅੰਗਾਂ ਨੂੰ ਗੈਰ ਸਵੈ ਵਜੋਂ ਮਾਨਤਾ ਦੇਣ ਵਿੱਚ ਅਸਫਲਤਾ ਹੈ। ਜਦੋਂ ਉਹ ਆਪਣੇ ਅੰਗਾਂ ਨੂੰ ਬਚਾਉਣ ਵਿੱਚੋਂ ਅਸਫਲ ਹੋ ਜਾਂਦੀ ਹੈਗੀ ਆ, ਇਹ ਪ੍ਰਤੀਰੋਧਤਾ ਜੋ ਇਸਦੇ ਆਪਣੇ ਸੈੱਲਾਂ ਅਤੇ ਟਿਸ਼ੂਆਂ ਦੇ ਵਿਰੁੱਧ ਪ੍ਰਤੀਰੋਧਕ ਪ੍ਰਤੀਕਿਰਿਆ ਦੀ ਆਗਿਆ ਦਿੰਦੀ ਹੈ। ਨੋਰਮਲੀ ਕੀ ਆ, ਨੋਰਮਲੀ ਉਹ ਆਗਿਆ ਨਹੀਂ ਦਿੰਦੀ, ਕਿਉਂਕਿ ਜਿਹੜੇ ਆਪਣੇ ਸੈੱਲ ਆ ਉਹਨਾਂ ਨੂੰ ਉਹ ਸੈਲਫ ਮੰਨਦੀ ਹੈਗੀ ਆ, ਤੇ ਉਹਦੇ ਅਗੇਂਸਟ ਉਹ ਕੋਈ ਰਿਐਕਸ਼ਨ ਨਹੀਂ ਕਰਦੀ। ਪਰ ਜਦੋਂ ਇਹ ਸਿਸਟਮ ਫੇਲ ਹੋ ਜਾਂਦਾ ਆ, ਤੇ ਉਸ ਵੇਲੇ ਫਿਰ
ਇਹ ਜਿਹੜੀ ਆਟੋਇਮਿਊਨਿਟੀ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈਗੀ ਆ। ਕੋਈ ਵੀ ਬਿਮਾਰੀ ਜੋ ਅਜਿਹੀ ਅਸਥਿਰ ਐਵਰੈਂਟ ਇਮਿਊਨ ਪ੍ਰਤੀਕਿਰਿਆ ਦੇ ਨਤੀਜੇ ਵਜੋਂ ਹੁੰਦੀ ਹੈ ਨੂੰ ਸਵੈ ਇਮਿਊਨ ਬਿਮਾਰੀ ਜਾਂ ਆਟੋਇਮਿਊਨਿਟੀ ਕਿਹਾ ਜਾਂਦਾ ਹੈ। ਸਵੈ ਇਮਿਊਨਿਟੀ ਅਕਸਰ ਟੀਚੇ ਦੇ ਸਰੀਰ ਦੇ ਕੀਟਾਣੂ ਵਿਕਾਸ ਜਰਮ ਡਿਵੈਲਪਮੈਂਟ ਦੀ ਘਾਟ ਕਾਰਨ ਹੁੰਦੀ ਹੈ ਤੇ ਇਸ ਤਰ੍ਹਾਂ ਇਮਿਊਨ ਪ੍ਰਤੀਕਿਰਿਆ ਆਪਣੇ ਖੁਦ ਦੇ ਸੈੱਲਾਂ ਅਤੇ ਟਿਸ਼ੂਆਂ ਦੇ ਵਿਰੁੱਧ ਕੰਮ ਕਰਦੀ ਹੈ ਕਿਉਂਕਿ ਜਦੋਂ ਉਹ ਆਪਣੇ ਟਿਸ਼ੂਆਂ ਦੇ ਅਗੇਂਸਟ ਐਂਟੀਬਾਡੀਜ਼ ਬਣਨੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਫਿਰ ਸਾਡੇ ਸੈੱਲਾਂ ਦੇ ਵਿੱਚ ਇਨਫਲੇਮੇਸ਼ਨ ਪੈਦਾ ਕਰਦੀ ਆ ਔਰ ਜਿੱਥੇ ਜਿੱਥੇ ਇਨਫਲੇਮੇਸ਼ਨ ਹੁੰਦੀ ਆ ਉੱਥੇ ਉੱਥੇ ਬਿਮਾਰੀ ਦਾ ਆਗਾਜ਼ ਹੋ ਜਾਂਦਾ ਹੈਗਾ ਹੈ। ਸਾਡਾ ਇਮਿਊਨ ਸਿਸਟਮ, ਇਸ ਤੋਂ ਪਹਿਲਾਂ ਕਿ ਤੁਹਾਨੂੰ ਆਟੋਇਮਿਊਨਿਟੀ ਬਾਰੇ ਪੂਰੀ ਤਰ੍ਹਾਂ ਦੱਸੀਏ, ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਇਮਿਊਨ ਸਿਸਟਮ ਕਿੱਦਾਂ ਦਾ ਹੁੰਦਾ ਹੈਗਾ ਆ। ਇੱਕ ਤਾਂ ਕੁਦਰਤੀ ਇਮਿਊਨ ਸਿਸਟਮ ਹੈਗਾ ਜਿਹਨੂੰ ਇਨੇਟ ਕਹਿੰਦੇ ਹੈਗੇ ਆ, ਇੱਕ ਅਨੁਕੂਲ ਅਡੈਪਟਿਵ ਇਮਿਊਨ ਸਿਸਟਮ ਆ ਜਿਹੜਾ ਕਿ ਬਾਅਦ ਦੇ ਵਿੱਚ ਜਦੋਂ ਸਾਡੇ ਤੇ ਕੋਈ ਹਮਲਾ ਹੁੰਦਾ ਆ ਉਸ ਤੋਂ ਬਾਅਦ ਫਿਰ ਜਿਹੜਾ ਸਿਸਟਮ ਬਣਦਾ ਹੈ ਉਹਨੂੰ ਅਸੀਂ ਅਡੈਪਟਿਵ ਇਮਿਊਨ ਸਿਸਟਮ ਕਹਿੰਦੇ ਹੈਗੇ ਆ। ਜਿਹੜਾ ਅੰਦਰੂਨੀ ਇਮਿਊਨ ਸਿਸਟਮ ਜਿਹੜਾ ਕਿ ਇਨੇਟ ਹੈਗਾ ਆ ਉਹ ਰੋਗਾਣੂਆਂ ਲਈ ਗੈਰ ਵਿਸ਼ੇਸ਼ ਹੈ, ਉਹ ਜਨਰਲਾਈਜ਼ਡ ਹੈ। ਉਹਦੇ ਵਿੱਚ ਇਹ ਨਹੀਂ ਹੈ ਕਿ ਕਿਸੇ ਖਾਸ ਬੈਕਟੀਰੀਆ ਜਾਂ ਵਾਇਰਸ ਜਾਂ ਕਿਸੇ ਜੀਵਾਣੂ ਦੇ ਅਗੇਂਸਟ ਉਹਨੇ ਕੰਮ ਕਰਨਾ, ਉਹ ਸਾਰਿਆਂ ਲਈ ਜਨਰਲਾਈਜ਼ਡ ਹੈਗਾ ਕਿ ਉਹਨੇ ਕੰਮ ਕਰਨਾ ਹੀ ਕਰਨਾ ਆ ਕਿਉਂਕਿ ਉਹ ਫਸਟ ਲਾਈਨ ਆਫ ਡਿਫੈਂਸ ਹੈਗੀ ਆ। ਇਸ ਕਰਕੇ ਕੋਈ ਵੀ ਜਿਹੜਾ ਆਉਂਦਾ ਆ, ਕੋਈ ਰੋਗਾਣੂ ਆਉਂਦਾ ਹੈ, ਜੀਵਾਣੂ ਆਉਂਦਾ ਹੈ ਸਾਡੇ ਬੋਡੀ ਦੇ ਵਿੱਚ, ਮਾਈਕਰੋ ਆਰਗੈਨਿਜ਼ਮ ਆਉਂਦਾ ਆ, ਉਹਦੇ ਅਗੇਂਸਟ ਉਹਨੂੰ ਕੰਮ ਕਰਨਾ ਹੈਗਾ ਆ। ਇਹ ਮੈਮਰੀ ਨਹੀਂ ਬਣਾਈ ਜਾ ਸਕਦੀ, ਇਹਦੇ ਵਿੱਚ ਮੈਮਰੀ ਨਹੀਂ ਬਣਦੀ, ਮਤਲਬ ਇਹ ਉਹਨੂੰ ਇੱਕ ਵਾਰੀ ਅਗਰ ਉਹਨੂੰ ਉਹਦੇ ਨਾਲ ਇਨਕਾਊਂਟਰ ਹੋ ਗਿਆ ਤੇ ਦੁਬਾਰਾ ਅਗਰ ਇਨਕਾਊਂਟਰ ਹੋ ਗਿਆ ਤਾਂ ਉਹਨੂੰ ਭੁੱਲ ਜਾਂਦਾ ਹੈ ਕਿ ਉਹਦੇ ਨਾਲ ਦੁਬਾਰਾ ਇਨਕਾਊਂਟਰ ਕੀਤਾ ਸੀ ਜਾਂ ਨਹੀਂ ਕੀਤਾ ਸੀ। ਇਹ ਪਹਿਲੀ ਲਾਈਨ ਰੱਖਿਆ ਜਾਣੀ, ਪਹਿਲੀ ਲਾਈਨ ਰੱਖਿਆ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆਉਂਦੀ ਆ, ਚਮੜੀ। ਚਮੜੀ ਜਿਹੜੀ ਆ ਇਹ ਇਨੇਟ ਸਾਡੀ ਇਮਿਊਨਿਟੀ ਦਾ ਇੱਕ ਹਿੱਸਾ ਹੈਗਾ ਕਿਉਂਕਿ ਜਿਹੜੇ ਜਿੰਨੇ ਵੀ ਆਰਗੇਨਿਜ਼ਮ ਹੈਗੇ ਆ ਉਹ ਸਾਡੇ ਬੋਡੀ ਦੇ ਅੰਦਰ ਨਹੀਂ ਜਾ ਸਕਦੇ, ਜਿਹੜੀ ਚਮੜੀ ਆ ਉਹ ਉਹਨੂੰ ਰੋਕਦੀ ਹੈਗੀ ਆ। ਇਹ ਇਨੇਟ ਸਿਸਟਮ ਇਮਿਊਨ ਸਿਸਟਮ ਦਾ ਪਹਿਲਾ ਜਿਹੜਾ ਅੰਗ ਹੋ ਜਾਂਦਾ ਹੈਗਾ। ਤੇ ਸਾਡੇ ਮੂੰਹ ਦੀ ਸਲਾਈਵਾ, ਲਾਰ ਜਿਹੜੀ ਹੈਗੀ ਆ ਸਲਾਈਵਾ, ਇਹਦੇ ਵਿੱਚ ਵੀ ਤੱਤ ਐਸੇ ਹੈਗੇ ਆ, ਕੈਮੀਕਲਸ ਹੈਗੇ ਆ ਜਿਹੜੇ ਕਿ ਆਪਣੇ ਮਾਈਕਰੋ ਆਰਗੇਨਿਜ਼ਮਸ ਨੂੰ ਖਤਮ ਕਰ ਦਿੰਦੇ ਆ। ਜਿਸ ਤਰ੍ਹਾਂ ਕਈ ਵਾਰੀ ਤੁਸੀਂ ਦੇਖਿਆ ਸਿਆਣੇ ਕਹਿੰਦੇ ਆ ਥੁੱਕ ਲਾਓ, ਥੁੱਕ ਲਾ ਕੇ ਤੁਸੀਂ ਉਹਨੂੰ ਠੀਕ ਕਰ ਸਕਦੇ ਹੈਗੇ ਆ। ਫਿਰ ਹੰਝੂ ਜਿਹੜੇ ਹੈਗੇ ਆ ਸਾਡੇ, ਟੀਅਰਸ ਹੈਗੇ ਅੱਖਾਂ ਚੋਂ ਨਿਕਲਦੇ, ਉਹਦੇ ਵਿੱਚ ਵੀ ਲਾਈਸੋਜ਼ਾਈਮ ਵਗੈਰਾ ਹੁੰਦੇ ਹੈਗੇ ਆ ਔਰ ਉਹ ਸਾਨੂੰ ਸੈਕੰਡ ਫਸਟ ਲਾਈਨ ਆਫ ਡਿਫੈਂਸ ਜਿਹੜੀ ਆ ਉਹ ਦਿੰਦੇ ਹੈਗੇ ਆ ਜੇ ਕੋਈ ਅੰਦਰ, ਕਿਉਂਕਿ ਜਦੋਂ ਤੁਹਾਡੇ ਅੱਖ ਦੇ ਵਿੱਚ ਕੋਈ ਚੀਜ਼ ਪੈ ਜਾਂਦੀ ਆ ਤਾਂ ਤੁਹਾਡੇ ਹੰਝੂ ਜਿਹੜੇ ਹੈਗੇ ਆ ਜਾਂ ਪਾਣੀ ਜਿਹੜਾ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਨਿਕਲਣਾ ਸ਼ੁਰੂ ਹੋ ਜਾਂਦਾ, ਉਹ ਇੱਕ ਤਰ੍ਹਾਂ ਦੇ ਨਾਲ ਉਹਨੂੰ ਧੋ ਵੀ ਦਿੰਦਾ ਆ ਤੇ ਇੱਕ ਤਰ੍ਹਾਂ ਦੇ ਨਾਲ ਉਹਦੇ ਵਿੱਚ ਜਿਹੜੇ ਲਾਈਸੋਜ਼ਾਈਮ ਹੈਗੇ ਆ ਜਾਂ ਜਿਹੜੇ ਕੈਮੀਕਲਸ ਹੈਗੇ ਆ ਉਹ ਜਰਮਸ ਨੂੰ ਔਰ ਵਾਇਰਸਿਸ ਨੂੰ ਔਰ ਮਾਈਕਰੋ ਆਰਗੇਨਿਜ਼ਮਸ ਨੂੰ ਮਾਰ ਵੀ ਦਿੰਦੇ ਹੈਗੇ ਆ। ਫਿਰ ਹੈ ਸਾਡਾ ਮਾਈਕਰੋਬਾਇਓਮ। ਮਾਈਕਰੋਬਾਇਓਮ ਹੈ ਜਿਹੜੇ ਸਾਡੇ ਹੈਲਦੀ ਔਰ ਫਰੈਂਡਲੀ ਬੈਕਟੀਰੀਆ ਹੈਗੇ ਸਾਡੀ ਬੋਡੀ ਦੇ ਉੱਤੇ, ਸਾਡੇ ਮੂੰਹ ਦੇ ਵਿੱਚ ਹੈ, ਨੱਕ ਦੇ ਵਿੱਚ ਹੈ, ਅੱਖਾਂ ਦੇ ਵਿੱਚ ਹੈ, ਕੰਨਾਂ ਦੇ ਵਿੱਚ ਹੈ, ਜੈਨੀਟੇਲੀਆ ਦੇ ਵਿੱਚ ਹੈ, ਗੈਸਟੋ ਇੰਟੈਸਟਾਈਨਲ ਟ੍ਰੈਕਟ ਦੇ ਵਿੱਚ ਹੈਗੇ ਆ। ਉਹ ਜਿਹੜੇ ਮਾਈਕਰੋਬਾਇਓਮ ਆ ਉਹ ਵੀ ਸਾਡੇ ਜਿਹੜੇ ਪੈਥੋਜੈਨਿਕ ਬੈਕਟੀਰੀਆ ਹੈਗੇ, ਜਿਹੜੇ ਡਿਜ਼ੀਜ਼ ਪ੍ਰੋਡਿਊਸਿੰਗ ਬੈਕਟੀਰੀਆ ਆ, ਉਹਨਾਂ ਦਾ ਖਾਤਮਾ ਕਰਦੇ ਹੈਗੇ ਆ। ਕਈ ਸੈੱਲ ਹੈਗੇ ਆ ਜਿਹੜੇ ਸਾਡੀ ਬੋਡੀ ਦੇ ਵਿੱਚ ਜਿਹੜੇ ਕਿ ਇਹਦਾ ਖਾਤਮਾ ਕਰਦੇ ਹੈਗੇ ਆ। ਫਿਰ ਕਈ ਕੰਪਲੀਮੈਂਟ ਹੈਗੇ ਆ, ਕਈ ਲਾਈਸੋਜ਼ਾਈਮਸ ਹੈਗੇ ਆ, WBC ਜਿਹੜੇ ਸਾਡੇ ਬਲੱਡ ਦੇ ਵਿੱਚ ਵਾਈਟ ਬਲੱਡ ਸੈੱਲਸ ਹੈਗੇ ਆ ਉਹ ਵੀ ਕੰਮ ਕਰਦੇ ਆ। ਫਿਰ ਪਲੇਟਲੈਟਸ ਹੈਗੇ ਆ ਉਹ ਵੀ ਇਮਿਊਨ ਇਨੇਟ ਇਮਿਊਨ ਸਿਸਟਮ ਦਾ ਪਾਰਟ ਪਲੇ ਕਰਦੇ ਹੈਗੇ ਆ। ਤੇ ਜਿਹੜਾ ਅਨੁਕੂਲ ਜਾਂ ਅਡੈਪਟਿਵ ਇਮਿਊਨ ਸਿਸਟਮ ਹੈਗਾ ਆ ਉਹ ਜਰਾਸੀਮ ਦੇ ਵਿਰੁੱਧ ਖਾਸ ਇਮਿਊਨ ਪ੍ਰਤੀਕਿਰਿਆ ਨੂੰ ਮਾਊਟ ਕਰਨਾ ਹੈਗਾ ਆ, ਕਿਉਂਕਿ ਜੇ ਉਹਦੇ ਵਿੱਚ ਕੀ ਹੈ ਕਿ ਇੱਕ ਖਾਸ ਕਿਸਮ ਦਾ ਬੈਕਟੀਰੀਆ, ਸਪੋਜ਼ ਸਾਡੇ ਕੋਲ ਸਾਡੀ ਬੋਡੀ ਦੇ ਵਿੱਚ ਸਟ੍ਰੈਪਟੋਕੋਕਸ ਜਿਹੜਾ ਆ ਉਹ ਅੰਦਰ ਆ ਗਿਆ ਹੈਗਾ ਆ ਔਰ ਸਾਡੀ ਬੋਡੀ ਨੇ ਉਹਨੂੰ ਸਟ੍ਰੈਪਟੋਕੋਕਸ ਦੇ ਅਗੇਂਸਟ ਐਂਟੀਬੋਡੀਜ਼ ਬਣਾ ਦੇਣੀਆਂ ਆ ਜਿਹੜੀਆਂ ਕਿ ਸਪੈਸੀਫਿਕ ਸਟ੍ਰੈਪਟੋਕੋਕਸ ਦੇ ਅਗੇਂਸਟ ਹੈਗੀਆਂ ਆ,
ਉਹੀ ਐਂਟੀਬਾਡੀਜ਼ ਜਿਹੜੀਆਂ ਉਹ ਸਾਡੀ ਬਾਡੀ ਦੇ ਵਿੱਚ ਸਰਕੂਲੇਟ ਕਰਨਗੀਆਂ। ਅਗਰ ਦੁਬਾਰਾ ਫੇਰ ਸਟੈਪਟੋਕੋਕਸ ਦਾ ਸਾਡੀ ਬਾਡੀ ਦੇ ਉੱਤੇ ਹਮਲਾ ਹੁੰਦਾ ਤਾਂ ਸਾਡੇ ਕੋਲ ਆਲਰੇਡੀ ਐਂਟੀਬਾਡੀਜ਼ ਉਸ ਦੀਆਂ ਬਣੀਆਂ ਹੋਈਆਂ ਆ ਔਰ ਉਹਨੂੰ ਉਹ ਖਤਮ ਕਰ ਦੇਣਗੀਆਂ। ਇਸੇ ਕਰਕੇ ਜਿਹੜੇ ਟੀਕੇ ਵੀ ਲਗਾਉਂਦੇ ਹੈਗੇ ਆ ਉਹ ਵੀ ਇੱਕ ਤਰ੍ਹਾਂ ਦੇ ਨਾਲ ਉਹ ਅਡੈਪਟਿਵ ਹੈਗੇ ਆ, ਉਹਦੇ ਨਾਲ ਐਂਟੀਬਾਡੀਜ਼ ਬਣਾ ਦਿੰਦੇ ਆ ਔਰ ਉਹ ਸਾਡੀ ਬਾਡੀ ਦੇ ਵਿੱਚ ਐਂਟੀਬਾਡੀਜ਼ ਰਹਿੰਦੀਆਂ ਆ। ਜਦੋਂ ਦੁਬਾਰਾ ਹਮਲਾ ਹੁੰਦਾ ਆ ਤਾਂ ਉਹ ਐਂਟੀਬਾਡੀਜ਼ ਉਹਨੂੰ ਉਹ ਆਰਗੇਨਿਜ਼ਮ ਨੂੰ ਖਤਮ ਕਰ ਦਿੰਦੀਆਂ ਹੈਗੀਆਂ ਆ, ਕਿਉਂਕਿ ਇਹਦੇ ਵਿੱਚ ਮੈਮਰੀ ਹੁੰਦੀ ਆ, ਕਿਉਂਕਿ ਉਹ ਜਾਣਦੇ ਆ ਕਿ ਇਹਦੇ ਅਗੇਂਸਟ ਅਸੀਂ ਐਂਟੀਬਾਡੀਜ਼ ਬਣੀਆਂ ਆ ਔਰ ਉਹਨੂੰ ਉਹ ਖਤਮ ਕਰਦੀ ਆ। ਉਹਦੇ ਮੈਮਰੀ ਜਿਹੜੀ ਬਣਾਉਣ ਦੇ ਸਮਰੱਥ ਹੁੰਦੀ ਆ ਇਹ ਜਿਹੜੀ ਅਡੈਪਟਿਵ ਇਮਿਊਨਿਟੀ ਹੈਗੀ ਆ। ਬੀ ਸੈੱਲ ਤੇ ਟੀ ਸੈੱਲ ਲਿੰਫੋਸਾਈਟਸ ਤੇ ਉਹਨਾਂ ਦੇ ਉਤਪਾਦਾਂ ਦਾ ਜਿਹੜਾ IgE ਹੈ, ਇਮਿਊਨੋਗਲੋਬੁਲਿਨ ਅਤੇ ਸਾਈਟੋਕਾਈਨਸ ਹੈਗਾ ਉਹਦੀ ਵਰਤੋਂ ਕਰਦਾ ਹੈ, ਹਰ ਅਗਲੇ ਐਕਸਪੋਜ਼ਰ ਨਾਲ ਵਧੇਰੇ ਕੁਸ਼ਲ ਹੋ ਜਾਂਦਾ ਆ, ਕਿਉਂਕਿ ਜੇ ਦੁਬਾਰਾ ਉਹਦੇ ਵਿੱਚ ਇਨਫੈਕਸ਼ਨ ਹੋਈ ਆ ਤਾਂ ਉਹਨੂੰ ਪਤਾ ਆ, ਉਹਨੂੰ ਮੈਮਰੀ ਆ ਕਿ ਇਹਨੂੰ ਅਸੀਂ ਖਤਮ ਕਰਨਾ ਹੈਗਾ ਆ। ਲਿੰਫੋਸਾਈਟਸ ਤੇ ਮੇਜ਼ਬਾਨ ਰਿਸੈਪਟਰਾਂ ਦਾ ਭੰਡਾਰ ਬਣਾਉਣ ਅਤੇ ਐਂਟੀਜਨਾਂ ਦੀ ਵੱਡੀ ਮਾਤਰਾ ਨੂੰ ਪਛਾਣਨ ਲਈ ਜੀਨ ਪੁਨਰਗਠਨ ਤੇ ਸੋਮੈਟਿਕ ਪਰਿਵਰਤਨ ਪ੍ਰਕਿਰਿਆਵਾਂ ਵਿੱਚੋਂ ਗੁਜ਼ਰਦੇ ਹਨ। ਮਾਨਤਾ ਪ੍ਰਾਪਤ ਹੋਣ ਤੇ ਅਨੁਕੂਲ ਇਮਿਊਨ ਸਿਸਟਮ ਜਾਂ ਤਾਂ ਰੋਧਕਤਾ ਇਮਿਊਨਿਟੀ ਜਾਂ ਸਹਿਣਸ਼ੀਲਤਾ ਦੇ ਸੰਦੇਸ਼ ਦਿੰਦਾ ਹੈ। ਇਹਦੇ ਨਾਲ ਜਦੋਂ ਪੂਰੀ ਤਰ੍ਹਾਂ ਅਨੁਕੂਲ ਇਮਿਊਨ ਅਡੈਪਟਿਵ ਹੋ ਜਾਂਦਾ ਆ ਜਾਂ ਤਾਂ ਫਿਰ ਉਹ ਇਮਿਊਨਿਟੀ ਬਣਾ ਦਿੰਦਾ ਹੈਗਾ ਜਾਂ ਫਿਰ ਉਹ ਟੋਲਰੈਂਸ ਕਰ ਦਿੰਦਾ ਹੈਗਾ ਕਿ ਕਿਸ ਚੀਜ਼ ਨੂੰ ਉਹਨੇ ਅਫੈਕਟ ਕਰਨਾ ਆ ਜਾਂ ਕਿਸ ਚੀਜ਼ ਨੂੰ ਉਹਨੇ ਅਫੈਕਟ ਨਹੀਂ ਕਰਨਾ ਹੈ। ਤੇ ਸਹਿਣਸ਼ੀਲਤਾ ਜਿਹੜੀ ਪ੍ਰਕਿਰਿਆ ਹੈਗੀ ਆ ਜਿੱਥੇ ਸਰੀਰ ਵਿੱਚ ਆਮ ਤੌਰ ਤੇ ਪਾਏ ਜਾਣ ਵਾਲੇ ਸਵੈ ਐਂਟੀਜਨਸ ਜਿਹੜੇ ਸਾਡੇ ਆਪਣੇ ਐਂਟੀਜਨਸ ਹੈਗੇ ਆ ਨੂੰ ਪ੍ਰਤੀਰੋਧਕ ਪ੍ਰਤੀਕਿਰਿਆ ਨੂੰ ਵਧਾਉਣ ਤੇ ਰੋਕਿਆ ਜਾਂਦਾ ਹੈ, ਜਦੋਂ ਕਿ ਗੈਰ ਸਵੈ ਐਂਟੀਜਨਸ ਇੱਕ ਉਚਿਤ ਪ੍ਰਕਿਰਿਆ ਨੂੰ ਮਾਊਂਟ ਕਰਦੇ ਹਨ। ਇਹ ਨਾਰਮਲ ਪ੍ਰੋਸੈਸ ਹੈਗਾ ਟੋਲਰੈਂਸ ਦਾ, ਕਿਉਂਕਿ ਜਿਹੜੇ ਉਹਦੇ ਵਿੱਚ ਸਵੈ ਨੂੰ ਸੈਲਫ ਨੂੰ ਤੇ ਨਾਨ ਸੈਲਫ ਦੀ ਡਿਫਰੈਂਸੀਏਸ਼ਨ ਹੁੰਦੀ ਹੈਗੀ ਆ। ਜਦੋਂ ਇਹ ਸਹਿਣਸ਼ੀਲਤਾ ਪ੍ਰਕਿਰਿਆ ਅਸਫਲ ਹੋ ਜਾਂਦੀ ਆ ਤਾਂ ਆਟੋ ਇਮਿਊਨਿਟੀ ਪ੍ਰਗਟ ਹੋ ਜਾਂਦੀ ਹੈ। ਮਤਲਬ ਇਹ ਆ ਕਿ ਇਹ ਸਹਿਣਸ਼ੀਲਤਾ ਜਿਹੜੀ ਸਵੈ ਦੀ ਹੈਗੀ ਆ ਉਹ ਜਦੋਂ ਖਤਮ ਹੋ ਜਾਂਦੀ ਆ, ਸਫਲ ਹੋ ਜਾਂਦੀ ਆ, ਤਾਂ ਉਸ ਵੇਲੇ ਫਿਰ ਸਾਡੀ ਆਟੋ ਇਮਿਊਨਿਟੀ ਦੇ ਜਿਹੜੀਆਂ ਬਿਮਾਰੀਆਂ ਹੈਗੀਆਂ ਆ ਉਹ ਸ਼ੁਰੂ ਹੋ ਜਾਂਦੀਆਂ ਹੈਗੀਆਂ ਆ। ਕੌਣ ਖਤਰੇ ਵਿੱਚ ਹਨ? ਇਹ ਜਿਹੜੀ ਆਟੋ ਇਮਿਊਨਿਟੀ ਹੈ ਇਹਦੇ ਵਿੱਚ ਕੌਣ ਕੌਣ ਖਤਰੇ ਦੇ ਵਿੱਚ ਹੁੰਦੇ ਹੈਗੇ ਆ? ਗਲੋਬਲ ਆਟੋ ਇਮਿਊਨ ਇੰਸਟੀਚਿਊਟ ਦੇ ਅਨੁਸਾਰ 7 ਨਿਸ਼ਚਿਤ ਜੋਖਮ ਕਾਰਕ ਹਨ, ਜਿਨ੍ਹਾਂ ਵਿੱਚ ਸ਼ਾਮਲ ਹਨ ਔਰਤ ਹੋਣਾ, ਕਿਉਂਕਿ ਲੇਡੀਜ਼ ਦੇ ਵਿੱਚ ਇਹ ਜਿਹੜੀ ਬਿਮਾਰੀ ਹੈਗੀ ਆ ਆਟੋ ਇਮਿਊਨ ਡਿਜ਼ੀਜ਼ ਦੀ, ਇਹ 78% ਲੋਕ ਔਰਤਾਂ ਦੇ ਵਿੱਚ ਹੁੰਦੀ ਹੈ। 78% ਮਤਲਬ ਸਿਰਫ 22% ਆਦਮੀਆਂ ਦੇ ਵਿੱਚ ਹੁੰਦੀ ਆ ਔਰ 78% ਜਨਾਨੀਆਂ ਦੇ ਵਿੱਚ ਇਹ ਬਿਮਾਰੀ ਆਟੋ ਇਮਿਊਨ ਦੀ ਹੁੰਦੀ ਆ, ਕਿਉਂਕਿ ਜਿੰਨੀਆਂ ਰੂਮੇਟੋਇਡ ਆਰਥਰਾਈਟਸ, ਥਾਇਰਾਇਡ ਦੀਆਂ ਪ੍ਰੋਬਲਮਾਂ ਹੈਗੀਆਂ, ਹਾਰਟ ਦੀਆਂ ਪ੍ਰੋਬਲਮਾਂ ਹੈਗੀਆਂ, ਆਰਥਰਾਈਟਸ ਦੀਆਂ ਪ੍ਰੋਬਲਮਾਂ, ਬਹੁਤ ਸਾਰਾ ਤੁਹਾਨੂੰ ਦੱਸਾਂਗੇ ਕਿ ਕਿਹੜੀ ਕਿਹੜੀ ਬਿਮਾਰੀ ਹੈ। 100 ਤੋਂ ਵੱਧ ਬਿਮਾਰੀਆਂ ਇਸ ਆਟੋ ਇਮਿਊਨ ਦੇ ਵਿੱਚ ਆਉਂਦੀਆਂ ਆ, ਜਿਹੜੀਆਂ ਕਿ ਖਾਸ ਕਰਕੇ 78% ਔਰਤਾਂ ਦੇ ਵਿੱਚ ਜ਼ਿਆਦਾ ਪਾਈਆਂ ਜਾਂਦੀਆਂ ਹੈਗੀਆਂ। ਆਟੋ ਇਮਿਊਨ ਬਿਮਾਰੀ ਦਾ ਇੱਕ ਜੈਨੇਟਿਕ ਪਰਿਵਾਰਕ ਇਤਿਹਾਸ ਹੋਣਾ, ਕਿਉਂਕਿ ਜਿਨ੍ਹਾਂ ਲੋਕਾਂ ਦੇ ਪਰਿਵਾਰ ਦੇ ਵਿੱਚ ਆਟੋ ਇਮਿਊਨ ਦੀ ਬਿਮਾਰੀ ਆ, ਜਿੱਦਾਂ ਕਿ ਕਿਸੇ ਦੇ ਪਰਿਵਾਰ ਦੇ ਵਿੱਚ ਥਾਇਰਾਇਡ ਦੀ ਬਿਮਾਰੀ ਹੈ, ਕਿਸੇ ਪਰਿਵਾਰ ਦੇ ਵਿੱਚ ਰੂਮੇਟੋਇਡ ਆਰਥਰਾਈਟਿਸ ਦੀ ਹੈਗੀ ਆ ਜਾਂ ਐਂਕਾਲੋਜ਼ਨ ਸਪੌਂਡਲਾਈਟਿਸ ਹੈ, ਸੋਰਾਇਸਿਸ ਹੈ ਜਾਂ ਮਲਟੀਪਲ ਸਕਲੀਰੋਸਿਸ ਹੈ, ਕਿਤੇ ਜੇ ਪਰਿਵਾਰ ਦੇ ਵਿੱਚ ਹੈ ਤਾਂ ਇਹਦਾ ਮਤਲਬ ਆ ਕਿ ਉਹਨਾਂ ਦੇ ਜੀਨਸ ਜਿਹੜੇ ਹੈਗੇ ਆ ਉਹ ਵੀ ਮਤਲਬ ਕੰਮ ਕਰਦੇ ਹੈਗੇ ਆ। ਮੌਜੂਦਾ ਆਟੋਮੈਨ ਬਿਮਾਰੀ ਦਾ ਹੋਣਾ, ਹਾਂ ਜਿਹੜੇ ਇੱਕ ਆਦਮੀ ਨੂੰ ਆਟੋ ਇਮਿਊਨ ਦੀ ਇੱਕ ਬਿਮਾਰੀ ਹੋ ਗਈ ਆ, ਉਹਨੂੰ ਇਹ ਚਾਂਸ ਆ ਕਿ 7 ਬਿਮਾਰੀਆਂ ਉਹਦੇ ਵਿੱਚ ਆ ਸਕਦੀਆਂ ਆ। ਸਾਇੰਸਦਾਨਾਂ ਨੇ ਇਹ ਖੋਜ ਕੀਤੀ ਆ ਕਿ ਜਿਸ ਨੂੰ ਇੱਕ ਬਿਮਾਰੀ ਹੋ ਗਈ ਆ ਉਹਦੇ ਵਿੱਚ 7 ਤਰ੍ਹਾਂ ਦੀਆਂ, ਜੇ ਮਤਲਬ ਕਿਸ ਤਰ੍ਹਾਂ ਕਿ ਇੱਕ ਨੂੰ ਸ਼ੂਗਰ ਹੋ ਗਈ ਆ, ਸ਼ੂਗਰ ਦੀ ਬਿਮਾਰੀ ਹੋ ਗਈ ਆ, ਥਾਇਰਾਇਡ ਦੀ ਵੀ ਹੋ ਗਈ ਆ, ਜੁਆਇੰਟ ਪੇਨ, ਰੂਮੇਟੋਇਡ ਆਰਥਰਾਈਟਿਸ ਵੀ ਹੋ ਗਈ ਆ, ਮਲਟੀਪਲ ਸਕਲੀਰੋਸਿਸ ਵੀ ਹੋ ਗਈ ਆ, ਮਤਲਬ ਇਸ ਤਰ੍ਹਾਂ ਦੀਆਂ 7 ਬਿਮਾਰੀਆਂ ਤੱਕ ਉਹਦੇ ਵਿੱਚ ਹੋ ਸਕਦੀਆਂ ਹੈਗੀਆਂ ਆ। ਫਿਰ ਜਿਹੜੇ ਮੋਟੇ ਆ, ਜਿਹਨੇ ਓਬੀਜ਼ ਪਰਸਨ ਹੈਗੇ ਆ, ਜਿਨ੍ਹਾਂ ਦਾ ਵਜ਼ਨ ਬਹੁਤ ਜ਼ਿਆਦਾ ਹੈਗਾ ਆ, ਉਹ ਵੀ ਇਹਦੇ ਖਤਰੇ ਦੇ ਵਿੱਚ ਆਉਂਦੇ ਹੈਗੇ ਆ।
ਕੁਝ ਵਾਤਾਵਰਣ ਦੇ ਜ਼ਹਿਰੀਲੇ ਜਲਣ ਤੇ ਸਿਗਰਟ ਨੋਸ਼ੀ ਦੇ ਸੰਪਰਕ ਵਿੱਚ ਆਉਣ ਵਾਲੇ ਬੰਦੇ ਵੀ ਇਹਦੇ ਵਿੱਚ ਸ਼ਾਮਲ ਹੋ ਜਾਂਦੇ ਹੈਗੇ ਆ। ਕੁਝ ਦਵਾਈਆਂ ਜਿਵੇਂ ਕਿ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਜਾਂ ਐਂਟੀਬਾਇਓਟਿਕਸ ਜ਼ਿਆਦਾ ਜਿਹੜੇ ਲੈਂਦੇ ਹੈਗੇ ਆ ਉਹ ਵੀ ਇਸ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਆ, ਇਸ ਪ੍ਰੋਸੈਸ ਦਾ ਸ਼ਿਕਾਰ ਹੋ ਜਾਂਦੇ ਆ ਜਿਹੜੇ ਕਿ ਅੱਗੇ ਜਾ ਕੇ ਬਿਮਾਰੀਆਂ ਦਿੰਦੇ ਹੈਗੇ ਆ। ਕੋਵਿਡ-19 ਤੇ ਗਰੁੱਪ ਏ ਸਟ੍ਰੈਪਟੋ ਵਰਗੀਆਂ ਲਾਗਾਂ ਜਿਹੜੀਆਂ ਇਨਫੈਕਸ਼ਨ ਹੈਗੀਆਂ ਉਹਨਾਂ ਦੇ ਪੇਸ਼ੈਂਟਸ ਨੂੰ ਵੀ ਇਹ ਜਿਹੜੀ ਆਟੋਮੀਨ ਦੀ ਡਿਜ਼ੀਜ਼ ਆ ਹੁਣ ਬਹੁਤ ਕੋਵਿਡ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆਟੋਮੀਨ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲੀ ਹੈਗੀ ਆ। ਔਰ ਸਟ੍ਰੈਪਟੋ ਜਿਹੜੀਆਂ ਗਲੇ ਦੀਆਂ ਗਲੇ ਜਿਹੇ ਤੇ ਪੱਕ ਜਾਂਦੇ ਹੈਗੇ ਆ ਉਹਨਾਂ ਦੀਆਂ ਸਟੈਪ ਜਿਸ ਤਰ੍ਹਾਂ ਹਾਰਟ ਦੇ ਵਿੱਚ ਫਿਰ ਉਹਨਾਂ ਦੇ ਰੋਮੈਟਿਕ ਫੀਵਰ ਹੋ ਜਾਂਦਾ ਹੈਗਾ ਆ। ਇਹ ਜਿਹੜੀਆਂ ਸਟੈਪਟੋ ਕੋਕਸ ਦੀਆਂ ਬਿਮਾਰੀਆਂ ਹੈਗੀਆਂ ਆ ਉਹ ਵੀ ਇਸ ਤਰ੍ਹਾਂ ਡਿਵੈਲਪ ਹੋ ਜਾਂਦੀਆਂ ਹੈਗੀਆਂ ਆ। ਸੋ ਇਹ ਕੁਛ ਇੱਕ ਖਤਰੇ ਸੀਗੇ ਜਿਹੜੇ ਕਿ ਦੇਖਣ ਯੋਗ ਹਨ। ਇਹਦੇ ਚਿੰਨ ਤੇ ਲੱਛਣ ਕੀ ਹੁੰਦੇ ਹੈਗੇ ਆ? ਬਹੁਤ ਸਾਰੇ ਕਾਰਕ ਤੁਹਾਡੇ ਲੱਛਣਾਂ ਦੀ ਲੰਬਾਈ ਤੇ ਪੈਟਰਨ ਨੂੰ ਪ੍ਰਭਾਵਿਤ ਕਰਦੇ ਹਨ। ਇਹਨਾਂ ਵਿੱਚ ਤੁਹਾਡੀ ਸਵੈ ਪ੍ਰਤੀਰੋਧਕ ਬਿਮਾਰੀ ਦੀ ਕਿਸਮ, ਉੱਪਰ ਉਮਰ, ਸਿਹਤ ਤੇ ਜੀਵਨ ਸ਼ੈਲੀ ਸ਼ਾਮਲ ਹੈ। ਬਹੁਤ ਸਾਰੇ ਸਵੈ ਪ੍ਰਤੀਰੋਧਕ ਵਿਕਾਰ ਦੇ ਪਹਿਲੇ ਲੱਛਣਾਂ ਵਿੱਚ ਅਕਸਰ ਇੱਕੋ ਜਿਹੇ ਲੱਛਣ ਹੁੰਦੇ ਹਨ, ਜਿਵੇਂ ਕਿ ਇਹ ਆਟੋਮੀਨ ਦੀ ਬਿਮਾਰੀ ਭਾਵਾਂ ਕੋਈ ਵੀ ਹੋਵੇ ਜਿਹੜੇ ਪਹਿਲੇ ਲੱਛਣ ਹੈਗੇ ਆ ਉਹ ਸਾਨੂੰ ਦੇਖਣੇ ਚਾਹੀਦੇ ਹੈਗੇ ਆ ਕਿ ਉਹ ਕਿਹੜੇ ਆ। ਉਹ ਸਭ ਦੇ ਵਿੱਚ ਇੱਕੋ ਜਿਹੇ ਹੀ ਹੁੰਦੇ ਹੈਗੇ ਆ। ਇਹ 100 ਬਿਮਾਰੀਆਂ ਹੈਗੀਆਂ ਆ, 100 ਦੇ ਬਿਮਾਰੀਆਂ ਦੇ ਵਿੱਚ ਹੀ ਸਭ ਦੇ ਵਿੱਚ ਇਹ ਪਹਿਲੇ ਪਹਿਲੇ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ। ਕਿਹੜੇ ਲੱਛਣ ਹੁੰਦੇ ਆ? ਥਕਾਵਟ ਦੇ ਵੱਖੋ ਵੱਖਰੇ ਪੱਧਰ, ਹਰ ਕੋਈ ਥਕਾਵਟ ਜਿਹੜੀ ਆ ਉਹ ਮਹਿਸੂਸ ਕਰਦਾ। ਟਾਇਰਡਨੈਸ ਮਤਲਬ ਬਹੁਤ ਥੋੜਾ ਹੀ ਕੰਮ ਕੀਤਾ ਜਾਂ ਬੈਠਿਆਂ ਨੂੰ ਵੀ ਥਕਾਵਟ ਮਹਿਸੂਸ ਹੁੰਦੀ ਆ। ਦਰਦ ਤੇ ਥੱਕੇ ਹੋਏ ਮਾਸਪੇਸ਼ੀਆਂ, ਕਦੀ ਕਿਤੇ ਦਰਦ ਹੋਣ ਲੱਗ ਪਿਆ, ਕਦੀ ਕਿਤੇ ਦਰਦ ਹੋਣ ਲੱਗ ਪਿਆ, ਇਹ ਇੱਕ ਉਹਦਾ ਲੱਛਣ ਹੁੰਦਾ ਹੈਗਾ ਆ। ਸਥਾਨਕ ਸੋਜ ਤੇ ਲਾਲੀ, ਕੋਈ ਅੰਗ ਇੱਥੋਂ ਸੁੱਜ ਗਿਆ ਔਰ ਲਾਲੀ ਹੋ ਗਈ, ਕੋਈ ਇੱਥੋਂ ਸੁੱਜ ਗਿਆ ਲਾਲੀ ਹੋ ਗਈ, ਇਸ ਤਰ੍ਹਾਂ ਦੀਆਂ ਮਤਲਬ ਅੰਦਰ ਬਾਡੀ ਦੇ ਵਿੱਚ ਸੋਜਾਂ ਹੋ ਜਾਂਦੀਆਂ ਹੈਗੀਆਂ ਆ। ਫਿਰ ਜਿਹੜਾ ਬੁਖਾਰ ਹੈਗਾ ਆ ਘੱਟ ਮਤਲਬ ਲੋ ਗ੍ਰੇਡ ਫੀਵਰ ਜਿਹੜਾ ਹੈ ਘੱਟ ਪੱਧਰ ਦਾ, ਅਕਸਰ ਲਗਾਤਾਰ ਬੁਖਾਰ ਰਹਿੰਦਾ ਆ ਜਿਹਨਾਂ ਦੀ ਟੈਂਪਰੇਚਰ 99 ਔਰ 19.99 ਸਮਥਿੰਗ ਹਮੇਸ਼ਾ ਹੀ ਰਹਿੰਦੀ ਹੈਗੀ ਆ, ਉਹ ਵੀ ਇਹਦੇ ਚਿੰਨ ਤੇ ਲੱਛਣ ਹੈਗੇ ਕਿ ਆਟੋ ਇਮਿਊਨ ਡਿਜ਼ੀਜ਼ ਉਹਨਾਂ ਨੂੰ ਡਿਵੈਲਪ ਕਰ ਰਹੀ ਹੈਗੀ ਆ। ਫਿਰ ਇਕਾਗਰਤਾ ਤੇ ਵਿਚਾਰਾਂ ਦੀ ਸਪਸ਼ਟਤਾ ਨਾਲ ਸਮੱਸਿਆ, ਉਹ ਇੱਕ ਤਰ੍ਹਾਂ ਬਿਲਕੁਲ ਮਤਲਬ ਸੋਚ ਨਹੀਂ ਮਤਲਬ ਪੂਰੀ ਤਰ੍ਹਾਂ ਇਕਾਗਰ ਨਹੀਂ ਹੋ ਸਕਦੇ, ਫੋਕਸ ਨਹੀਂ ਹੋ ਸਕਦੇ, ਦਿਮਾਗ ਦੇ ਨਾਲ ਫੋਗ ਬ੍ਰੇਨ ਫੋਗ ਹੋ ਜਾਂਦੀ ਹੈਗੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਵਿਚਾਰ ਦੀ ਸਪਸ਼ਟਤਾ ਨਹੀਂ ਰਹਿੰਦੀ ਔਰ ਉਹ ਕੋਈ ਵੀ ਚੀਜ਼ ਸੋਚਣ ਦੇ ਕਾਬਲ ਨਹੀਂ ਰਹਿੰਦੇ। ਜਿਹੜੀਆਂ ਐਕਸਟ੍ਰੀਮਿਟੀਜ਼ ਹੈਗੀਆਂ, ਹੱਥ ਪੈਰ ਜਿਹੜੇ ਹੈਗੇ ਆ ਉਹਨਾਂ ਦਾ ਸੁੰਨ ਹੋਣਾ ਤੇ ਚਰਚਨਾਹਟ ਜਿਹੜੀ ਹੋਣੀ ਆ ਉਹ ਵੀ ਇੱਕ ਲੱਛਣ ਹੋ ਸਕਦਾ ਹੈਗਾ ਆ। ਉਹਨਾਂ ਦੇ ਵਾਲ ਜਿਹੜੇ ਆ ਉਹ ਪਤਲੇ ਹੋ ਜਾਂਦੇ ਆ ਤੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਇਹ ਵੀ ਇੱਕ ਲੱਛਣ ਹੁੰਦਾ ਹੈ ਆਟੋਇਮਿਊਨ ਡਿਜ਼ੀਜ਼ ਹੋਣ ਦਾ। ਚਮੜੀ ਦੀਆਂ ਅਸੰਗਤਾਵਾਂ, ਇਨਕਨਸਿਸਟੈਂਸੀ ਹੋ ਜਾਂਦੀਆਂ, ਚਮੜੀ ਦੇ ਉੱਤੇ ਕਈ ਵਾਰੀ ਰੈਸ਼ਿਜ਼ ਹੋ ਜਾਂਦੀਆਂ ਹੈਗੀਆਂ ਆ, ਕਈ ਤਰ੍ਹਾਂ ਦੇ ਦਾਗ ਆ ਜਾਂਦੇ ਹੈਗੇ ਆ। ਵਿਟਲਾਈਗੋ ਵੀ ਜਿਹੜੀ ਹੈਗੀ ਆ, ਜਿਹੜੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵਿਟਲਾਈਗੋ, ਹੁੰਦੇ ਜਿਹਦੇ ਵਿੱਚ ਧੱਬੇ ਪੈ ਜਾਂਦੇ ਆ, ਚਿੱਟੇ ਚਿੱਟੇ ਹੋ ਜਾਂਦੇ ਆ, ਉਹਨੂੰ ਕੀ ਕਹਿੰਦੇ ਹੈਗੇ ਆ, ਵਿਟਲਾਈਗੋ ਕਹਿੰਦੇ ਹੈਗੇ ਆ, ਉਹ ਵੀ ਇੱਕ ਤਰ੍ਹਾਂ ਦੀ ਆਟੋਇਮਿਊਨ ਡਿਜ਼ੀਜ਼ ਹੈਗੀ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਚਿੰਨ ਤੇ ਲੱਛਣ ਜਿਹੜੇ ਹੈਗੇ ਆ ਇਹ ਸਾਰੀਆਂ ਬਿਮਾਰੀਆਂ ਦੇ ਵਿੱਚ ਤਕਰੀਬਨ ਸਭ ਨੂੰ ਹੀ ਹੁੰਦੇ ਹੈਗੇ। ਤੁਹਾਡੇ ਵਿੱਚੋਂ ਬਹੁਤਿਆਂ ਨੂੰ ਕੀ ਦੱਸਿਆ ਗਿਆ ਹੈ ਇਹਦੇ ਵਿੱਚ? ਜਿਹੜੀ ਜਦੋਂ ਕੋਈ ਕਿਸੇ ਨੂੰ ਬਿਮਾਰੀ ਆਟੋਇਮਿਊਨ ਦੀ ਹੋ ਜਾਂਦੀ ਆ ਤੇ ਸਾਡੇ ਜਿਹੜੇ ਡਾਕਟਰ ਰਵਾਇਤੀ ਡਾਕਟਰ ਆ ਉਹ ਕੀ ਦੱਸਦੇ ਹੈਗੇ ਆ, ਉਹ ਇੱਕ ਦੇਖਣ ਵਾਲੀ ਗੱਲ ਹੈਗੀ ਆ, ਸੁਣਨ ਵਾਲੀ ਗੱਲ ਹੈਗੀ ਆ। ਆਟੋਇਮਿਊਨ ਦਾ ਕਾਰਨ ਅਣਜਾਣ ਹੈ, ਇਹਦਾ ਕੋਈ ਕਾਰਨ ਨਹੀਂ ਹੈ ਤੇ ਤੁਹਾਡੀ ਦਵਾਈ ਲੈਣ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰ ਸਕਦੇ। ਇਹ ਤੁਹਾਨੂੰ ਕਿਹਾ ਜਾਂਦਾ ਹੈਗਾ ਆ ਕਿ ਦਵਾਈ ਤੋਂ ਬਿਨਾਂ ਤੁਸੀਂ ਠੀਕ ਨਹੀਂ ਹੋ ਸਕਦੇ। ਦੂਜਾ ਕੀ ਆ, ਭੋਜਨ ਦਾ ਸਵੈ ਇਮਿਊਨਿਟੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿ ਜੇ ਜੋ ਕੁਛ ਤੁਸੀਂ ਖਾਂਦੇ ਆ ਉਹਦੇ ਨਾਲ ਤੁਹਾਡਾ ਬਿਮਾਰੀ ਦਾ ਕੋਈ ਤਲਕ ਨਹੀਂ ਹੈ। ਤੀਜਾ ਕੀ ਆ ਕਿ ਲੀਕੀ ਗੱਟ ਵਰਗੀ ਕੋਈ ਚੀਜ਼ ਨਹੀਂ ਹੈ,
ਕਿ ਲੀਕੀ ਗੱਟ ਜਿਹੜੀ ਤੁਹਾਡੀ ਇੰਪੋਰਟੈਂਟ ਚੀਜ਼ ਹੈਗੀ ਆ ਆਟੋਇਮਿਊਨ ਦੇ ਵਿੱਚ, ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ। ਚੌਥਾ ਕੀ ਆ, ਭੋਜਨ ਉਤਪਾਦਨ ਵਿੱਚ ਵਰਤੇ ਜਾਣ ਵਾਲੇ ਰਸਾਇਣ, ਕੈਮੀਕਲ ਤੇ ਕੀਟਨਾਸ਼ਕ ਪੈਸਟੀਸਾਈਡ ਸੁਰੱਖਿਅਤ ਹਨ। ਉਹ ਇਹੀ ਹਮੇਸ਼ਾ ਕਹਿੰਦੇ ਆ ਕਿ ਇਹਦੇ ਨਾਲ ਕੁਛ ਨਹੀਂ ਹੁੰਦਾ। ਫਿਰ ਜਿਹੜੀ ਧੁੱਪ ਹੈਗੀ ਆ, ਧੁੱਪ ਨੂੰ ਲੈਣਾ ਖਤਰਨਾਕ ਹੈ, ਕਿਉਂਕਿ ਤੁਹਾਨੂੰ ਧੁੱਪ ਨਹੀਂ ਲੈਣੀ ਚਾਹੀਦੀ, ਜੇ ਧੁੱਪ ਲਾਓਗੇ ਤਾਂ ਤੁਹਾਨੂੰ ਕੈਂਸਰ ਹੋ ਜਾਏਗਾ, ਉਹ ਇਹ ਕਹਿ ਰਹੇ ਆ। ਟੀਕਾਕਰਨ ਨਾ ਕਰਵਾਉਣਾ, ਜਿਹੜਾ ਆਹ ਕੋਵਿਡ ਦੇ ਟੀਕੇ ਕਰਵਾਏ ਆ ਜਾਂ ਹੋਰ ਟੀਕੇ ਤੁਸੀਂ ਬੱਚਿਆਂ ਦੇ ਕਰਵਾਉਣੇ ਆ ਜਾਂ ਕਿਸੇ ਦੇ, ਜੇ ਉਹ ਤੁਸੀਂ ਜੇ ਨਹੀਂ ਕਰਵਾਉਂਦੇ ਤਾਂ ਉਹ ਖਤਰਨਾਕ ਹੈਗਾ ਤੇ ਗੈਰ ਜ਼ਿੰਮੇਵਾਰਾਨਾ ਹੈਗਾ, ਕਿਉਂਕਿ ਬਹੁਤੇ ਸਾਰੇ ਟੀਕੇ ਜਿਹੜੇ ਹੈਗੇ ਆ ਉਹ ਵੀ ਆਟੋਇਮਿਊਨ ਨੂੰ ਮਤਲਬ ਕਾਰਨ ਬਣਦੇ ਹੈਗੇ ਆ। ਇਹ ਸਾਰੀਆਂ ਚੀਜ਼ਾਂ ਸਾਨੂੰ ਦੱਸੀਆਂ ਗਈਆਂ ਆ ਜਿਹੜੀਆਂ ਕਿ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ, ਔਰ ਇਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜ਼ਿਆਦਾਤਰ ਆਮ ਆਟੋਇਮਿਊਨ ਰੋਗ ਕਿਹੜੇ ਕਿਹੜੇ ਹੈਗੇ ਆ ਜਿਹੜੇ ਕਿ ਮੇਨ ਹੈਗੇ, ਲਿਸਟ ਮਤਲਬ ਬਹੁਤ ਅਧੂਰੀ ਹੈਗੀ ਆ। ਟਾਈਪ 1 ਸ਼ੂਗਰ ਜਿਹੜੀ ਹੈਗੀ ਆ ਇਹ ਆਟੋਇਮਿਊਨ ਡਿਜ਼ੀਜ਼ ਹੈਗੀ ਆ, ਜਿਹੜੀ ਬੱਚਿਆਂ ਦੇ ਵਿੱਚ ਸ਼ੂਗਰ ਹੁੰਦੀ ਹੈਗੀ ਆ, ਜਿਹਦੇ ਵਿੱਚ ਜਿਹੜਾ ਇਨਸੁਲਿਨ ਜਿਹੜੀ ਪੈਦਾ ਕਰਨ ਦੀ ਸ਼ਕਤੀ ਹੈਗੀ ਆ ਸਾਡੇ ਪੈਂਕਰੀਆਸ ਦੀ, ਉਹ ਖਤਮ ਹੋ ਜਾਂਦੀ ਹੈਗੀ ਆ। ਫਿਰ ਰੋਮੇਟੋਇਡ ਆਰਥਰਾਈਟਿਸ ਜਿਹਨੂੰ ਗਠੀਆ ਕਹਿੰਦੇ ਹੈਗੇ ਆ, ਯੰਗ ਲੇਡੀਜ਼ ਦੇ ਵਿੱਚ ਹੋ ਜਾਂਦਾ ਕਿ ਉਹਨਾਂ ਦੇ ਹੱਥ ਮੁੜ ਜਾਂਦੇ ਹੈਗੇ ਆ, ਜੁਆਇੰਟ ਜਿਹੜੇ ਆ ਦੁਖਣ ਲੱਗ ਪੈਂਦੇ ਹੈਗੇ ਆ, ਔਰ ਕਈ ਤਰ੍ਹਾਂ ਦੇ ਉਹਨਾਂ ਦੇ ਪ੍ਰੋਸੈਸਿਸ ਹੋ ਜਾਂਦੇ ਹੈਗੇ ਆ, ਉਹ ਗਠੀਆ ਜਿਹੜਾ ਹੈਗਾ ਆ ਉਹ ਵੀ ਆਟੋਇਮਿਊਨ ਡਿਜ਼ੀਜ਼ ਹੈਗੀ ਆ। ਫਿਰ ਚੰਬਲ ਜਾਂ ਚੰਬਲ ਗਠੀਏ ਜਿਹੜੇ ਹੈ, ਸੋਰਾਇਸਿਸ ਜਾਂ ਸੋਰਾਇਸਿਸ ਸੋਰਾਇਟਿਕ ਆਰਥਰਾਈਟਿਸ ਹੈਗੀ ਆ, ਉਹ ਵੀ ਇਹ ਹੈ। ਫਿਰ ਮਲਟੀਪਲ ਸਕਲਰੋਸਿਸ ਜਿਹਦੇ ਵਿੱਚ ਸਾਡੀਆਂ ਨਰਵਸ ਜਿਹੜੀਆਂ ਹੈਗੀਆਂ ਉਹਨਾਂ ਦੀ ਮਾਇਲਨ ਸ਼ੀਥ ਜਿਹੜੀ ਆ ਉਹ ਡਿਸਟਰੋਏ ਹੋ ਜਾਂਦੀ ਹੈਗੀ ਆ। ਫਿਰ ਸਿਸਟੈਮਿਕ ਲੂਪਸ, ਲੂਪਸ ਜਿਹੜਾ ਹੈਗਾ ਐਰਥੋਮਟੋਸਿਸ, ਉਹ ਵੀ ਇਹ ਬਿਮਾਰੀ ਹੈਗੀ ਆ। ਫਿਰ ਇਨਫਲੇਮੇਟਰੀ ਅੰਤੜੀ ਦੀ ਬਿਮਾਰੀ ਜਿਹਨੂੰ ਇਨਫਲੇਮੇਟਰੀ ਬਾਵਲ ਡਿਜ਼ੀਜ਼ ਕਹਿੰਦੇ ਆ, ਜਿਹਦੇ ਵਿੱਚ ਟੱਟੀਆਂ ਜਿਹੜੀਆਂ ਜ਼ਿਆਦਾ ਲੱਗ ਜਾਂਦੀਆਂ ਹੈਗੀਆਂ ਆ ਔਰ ਪੇਟ ਦੇ ਵਿੱਚ ਗੜਬੜ ਹੋ ਜਾਂਦੀ ਆ, ਉਹ ਵੀ ਮਤਲਬ ਆਟੋਇਮਿਊਨ ਡਿਜ਼ੀਜ਼ ਹੈਗੀ ਆ। ਫਿਰ ਐਡੀਸਨ ਦੀ ਡਿਜ਼ੀਜ਼ ਹੈ, ਬਿਮਾਰੀ ਹੈਗੀ ਆ ਜਿਹੜੀ ਕਿ ਸਾਡੀ ਜਿਹੜੀ ਗਲੈਂਡ ਹੈਗੀ ਆ ਕਿਡਨੀ ਦੇ ਉੱਪਰ, ਉਹਦੀ ਕਮੀ ਹੋ ਜਾਂਦੀ ਹੈਗੀ ਆ, ਤਾਂ ਉਹਨੂੰ ਐਡੀਸਨ ਡਿਜ਼ੀਜ਼ ਕਹਿੰਦੇ ਹੈਗੇ ਆ। ਫਿਰ ਗ੍ਰੇਵਸ ਦੀ ਬਿਮਾਰੀ ਜਾਂ ਹਾਈਪੋਥਾਇਰਾਇਡਿਜ਼ਮ ਜਾਂ ਗ੍ਰੇਵਸ ਜਿਹੜੀ ਹਾਈਪਰਥਾਇਰਾਇਡਿਜ਼ਮ ਹੈਗੀ ਆ, ਇਹ ਦੋਨੋਂ ਹੀ ਜਿਹੜੀਆਂ ਹੈਗੀਆਂ ਆ ਇਹ ਵੀ ਆਟੋਇਮਿਊਨ ਡਿਜ਼ੀਜ਼ ਹੈਗੀਆਂ ਆ। ਮਤਲਬ 100 ਦੇ ਕਰੀਬ ਐਸੀਆਂ ਬਿਮਾਰੀਆਂ ਹੈਗੀਆਂ ਆ ਜਿਹੜੀਆਂ ਕਿ ਆਟੋਇਮਿਊਨ ਦੀ ਸ਼੍ਰੇਣੀ ਦੇ ਵਿੱਚ ਸਾਇੰਸਦਾਨਾਂ ਨੇ ਪਾ ਦਿੱਤੀਆਂ, ਔਰ ਹਰੇਕ ਦਾ ਜਿਹੜਾ ਓਰੀਜਨ ਹੈਗਾ ਉਹ ਆਟੋਇਮਿਊਨ ਹੈਗਾ ਆ, ਔਰ ਆਟੋਇਮਿਊਨ ਨੂੰ ਠੀਕ ਕਰਨਾ ਇੱਕ ਪ੍ਰੋਸੈਸ ਹੈਗਾ ਆ, ਜਿਹਦੇ ਵਿੱਚ ਮਤਲਬ ਸਾਡੀ ਬਾਡੀ ਦਾ ਕੋਈ ਵੀ ਅੰਗ ਹੈ ਜਿਹੜਾ ਕਿ ਉਹਦੇ ਵਿੱਚ ਇਫੈਕਟ ਹੁੰਦਾ ਆ ਤਾਂ ਉਹਦੀ ਡਿਜ਼ੀਜ਼ ਬਣ ਜਾਂਦੀ ਆ, ਸਿਰਫ ਅਸੀਂ ਉਹਨੂੰ ਨਾਂ ਨਵਾਂ ਦੇ ਦਿੰਦੇ ਹੈਗੇ ਆ। ਪ੍ਰੋਸੈਸ ਜਿਹੜਾ ਹੈਗਾ ਆ ਉਹ ਇੱਕੋ ਹੀ ਹੈਗਾ ਆ। ਆਟੋਇਮਿਊਨਿਟੀ ਦਾ ਕਾਰਨ ਕੀ ਹੈਗਾ ਆ, ਜਿਹੜੇ ਕਾਰਨ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਤਾਂ ਸਾਡੇ ਜਿਹੜੇ ਰਵਾਇਤੀ ਕਨਵੈਨਸ਼ਨਲ ਡਾਕਟਰਸ ਹੈਗੇ ਆ ਉਹ ਦੱਸਦੇ ਆ, ਤੁਹਾਨੂੰ ਜਿਹੜਾ ਐਕਚੁਅਲ ਕਾਰਨ ਹੈਗਾ ਉਹ ਦੱਸਦੇ ਆ। ਆਟੋਇਮਿਊਨਿਟੀ ਦਾ ਕਾਰਨ ਹੋ ਸਕਦਾ ਜੈਨੇਟਿਕ ਪਰਿਵਰਤੀ, ਕਿ ਜੈਨੇਟਿਕ ਕਾਰਨ ਜਿਹੜਾ ਹੈਗਾ ਆ ਉਹ ਤਕਰੀਬਨ 8% ਲੋਕਾਂ ਦੇ ਵਿੱਚ ਹੈਗਾ ਆ, 92% ਲੋਕਾਂ ਦੇ ਵਿੱਚ ਸਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ ਉਹ ਕੰਮ ਕਰਦਾ ਹੈਗਾ ਆ। ਫਿਰ ਵਾਤਾਵਰਨਕ ਕਾਰਕ ਹੈਗੇ ਆ ਜਿਹੜੇ ਸਾਡੇ ਵਾਤਾਵਰਨ ਦੇ ਵਿੱਚ, ਸਾਡੇ ਏਅਰ ਦੇ ਵਿੱਚ ਪੋਲਿਊਸ਼ਨ ਵਿੱਚ ਹੈਗਾ ਆ, ਸਾਡੇ ਫੂਡ ਦੇ ਵਿੱਚ ਪੋਲਿਊਸ਼ਨ ਹੈਗਾ ਆ, ਸਾਡੇ ਵਾਟਰ ਦੇ ਵਿੱਚ ਪੋਲਿਊਸ਼ਨ ਹੈਗਾ ਆ, ਸਾਡੇ ਸੋਇਲ ਦੇ ਵਿੱਚ ਪੋਲਿਊਸ਼ਨ ਹੈਗਾ ਆ, ਸਾਡੇ ਲਾਈਫ ਸਟਾਈਲ ਦੇ ਵਿੱਚ ਪੋਲਿਊਸ਼ਨ ਹੈਗਾ ਆ, ਸਾਡੇ ਮਾਇੰਡ ਦੇ ਵਿੱਚ ਪੋਲਿਊਸ਼ਨ ਹੈਗਾ ਆ। ਇਹ ਸਾਰੇ ਵਾਤਾਵਰਨਕ ਕਾਰਕ ਜਿਹੜੇ ਹੈਗੇ ਆ ਇਹ ਵੀ ਆਟੋਇਮਿਊਨਿਟੀ ਨੂੰ ਜਨਮ ਦਿੰਦੇ ਹੈਗੇ ਆ। ਫਿਰ ਹਾਰਮੋਨਲ ਹੈਗੇ ਆ ਜਿਹੜੇ ਕਿ ਹਾਰਮੋਨ ਦੀ ਇਮਬੈਲੈਂਸ ਹੋ ਜਾਂਦਾ ਹੈਗਾ ਆ, ਉਹਦੇ ਨਾਲ ਵੀ ਇਹ ਹੋ ਸਕਦਾ ਹੈ। ਫਿਰ ਸਾਡੀ ਲੀਕੀ ਗੱਟ ਜਿਹੜੀ ਹੈਗੀ ਆ, ਇਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਿ ਜਿਹੜੀ ਸਾਡੀ ਗੱਟ ਹੈਗੀ ਆ ਉਹ ਕਿਸ ਤਰ੍ਹਾਂ ਸਾਨੂੰ ਆਟੋਇਮਿਊਨਿਟੀ ਦਾ ਸ਼ਿਕਾਰ ਬਣਾਉਂਦੀ ਹੈਗੀ ਆ। ਆਟੋਇਮਿਊਨ ਦੀਆਂ ਸਟੇਜਿਸ ਕਿਹੜੀਆਂ ਹੈਗੀਆਂ? ਆਟੋਇਮਿਊਨਿਟੀ ਦੇ 3 ਪੜਾਅ ਹਨ। ਇੱਕ ਤਾਂ ਚੁੱਪ ਆਟੋਇਮਿਊਨਿਟੀ ਹੈ, ਇਹ ਪੜਾਅ ਲਗਭਗ ਹਰ ਵਿਅਕਤੀ ਵਿੱਚ ਹੁੰਦਾ ਹੈ।
क्योंकि हर व्यक्ति जिहड़ा है वो उहदे विच कुछ ना कुछ ऑटो इम्यूनिटी का अंश जिहड़ा आ हमेशा ही होंदा आ, पर वो इन्नी इम्यूनिटी मतलब इन्नी एंटीबॉडीज नहीं होंदियां जिहड़ियां कि तुहानूं सिम्पटम्स दे सकन, और ये हर व्यक्ति दे विच होंदा हैगा है। दूजा है ऑटो इम्यूनिटी प्रतिक्रियाशीलता, रिएक्टिविटी हो जाती आ जिहदे विच तुहाडी प्रतिक्रिया शुरू हो जाती हैगी आ, और तुहाडे जिहड़े मतलब थानू बहुत ज्यादा सिम्पटम नहीं होंगे जेडे मैं थानू कारण दसे है आ कि जनरलाइज्ड जेडे सिम्पटम्स है आ वो अपीयर होंगे है आ, कोई खास पूरी तरह का जेड़ा है आ वो सिस्टम नहीं मतलब सिम्पटम नहीं होंगे। तीजा नंबर हैगा पूरी तरह विकसित ऑटो इम्यून रोग, ਉਹਦੇ ਵਿੱਚ ਕੀ ਹੈਗਾ ਆ ਕਿ ਜਦੋਂ ਤੁਸੀਂ ਮਲਟੀਪਲ ਸਕਲਰੋਸਿਸ ਦੀ ਜਾਂਚ ਕਰਦੇ ਹੋ ਤਾਂ ਮਾਇਲਨ ਮਿਆਨ ਦਾ 70% ਵਿਨਾਸ਼ ਹੁੰਦਾ ਹੈ, ਕਿਉਂਕਿ ਜਦੋਂ ਇਹ ਪੂਰੀ ਤਰ੍ਹਾਂ ਫੁੱਲ ਫਲੈਜਡ ਆਟੋਇਮਿਊਨ ਆ ਜਾਂਦੀ ਆ ਤਾਂ ਉਹਦਾ ਮਤਲਬ ਇਹ ਆ ਕਿ ਉਸ ਵੇਲੇ ਤੱਕ ਤੁਹਾਡੀ ਜਿਹੜੀ ਮਾਇਲਨ ਸ਼ੀਤ ਆ ਜਿਹੜੀ ਉੱਪਰਲੀ ਪਰਤ ਹੈਗੀ ਆ ਤੁਹਾਡੀ ਨਰਵਸ ਦੀ ਉਹ 70% ਡੈਮੇਜ ਹੋ ਚੁੱਕੀ ਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ 70% ਤੱਕ ਪਹੁੰਚਣ ਤੱਕ ਜਿਹੜੀ ਤੁਹਾਡੀ ਸਟੇਜ ਸੀਗੀ ਉਹ ਸੈਕੰਡ ਸਟੇਜ ਦੇ ਵਿੱਚ ਰਹੀ ਆ, ਉਹਦੇ ਵਿੱਚ ਉਦੋਂ ਤੱਕ ਤੁਹਾਨੂੰ ਡਾਇਗਨੋਸ ਨਹੀਂ ਹੋਇਆ ਕਿ ਤੁਹਾਡੀ ਬਿਮਾਰੀ ਜਿਹੜੀ ਹੈਗੀ ਆ ਉਹ ਮਲਟੀਪਲ ਸਕਲਰੋਸਿਸ ਹੈਗੀ ਆ। ਉਹਦੇ ਵਿੱਚ ਕੀ ਸੀ? ਤੁਹਾਨੂੰ ਜਨਰਲਾਈਜ਼ਡ ਸਿੰਪਟਮ ਸੀਗੇ, ਤੁਹਾਡੇ ਬੋਡੀ ਦੇ ਵਿੱਚ ਥਕਾਵਟ ਸੀਗੀ, ਤੁਹਾਡੇ ਬੋਡੀ ਨੂੰ ਲੋ ਗ੍ਰੇਡ ਫੀਵਰ ਸੀਗਾ, ਤੁਹਾਡੀ ਬੋਡੀ ਕੰਮ ਨਹੀਂ ਪੂਰੀ ਤਰ੍ਹਾਂ ਕਰਦੀ ਸੀਗੀ। ਉਹ ਜਿਹੜੇ ਮੈਂ ਤੁਹਾਨੂੰ ਜਨਰਲਾਈਜ਼ਡ ਸਿੰਪਟਮਸ ਦੱਸੇ ਆ ਉਹ ਸੈਕੰਡ ਸਟੇਜ ਦੇ ਰਿਐਕਟਿਵਿਟੀ ਦੇ ਸਿੰਪਟਮਸ ਸੀਗੇ। ਹੁਣ ਜਦੋਂ ਪੂਰੀ ਤਰ੍ਹਾਂ ਵਿਕਸਿਤ ਹੋ ਗਿਆ, ਹੁਣ ਤੁਹਾਡੀ ਮਾਇਲਨ ਜਿਹੜੀ ਸ਼ੀਥ ਹੈਗੀ ਆ ਉਹ ਇੰਨੀ ਕੁ ਨਕਾਰਾ ਹੋ ਗਈ 70% ਕਿ ਹੁਣ ਤੁਹਾਨੂੰ ਪੂਰੀ ਤਰ੍ਹਾਂ ਉੱਠਣ ਬੈਠਣ 'ਚ ਵੀ ਤਕਲੀਫ ਹੈ, ਚੱਲਣ ਫਿਰਨ 'ਚ ਵੀ ਤਕਲੀਫ ਹੈ, ਤੁਸੀਂ ਆਪਣੇ ਅੰਗ ਵੀ ਨਹੀਂ ਹਿਲਾ ਸਕਦੇ, ਇਸ ਤਰ੍ਹਾਂ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਆ। ਜਦੋਂ ਤੁਸੀਂ ਐਡੀਸਨ ਦੀ ਬਿਮਾਰੀ ਦਾ ਪਤਾ ਲਗਾਉਂਦੇ ਆ ਜਿਹੜੀ ਕਿ ਤੁਹਾਡੀ ਐਡਰੀਨਲ ਗਲੈਂਡ ਹੈਗੀ ਆ ਕਿਡਨੀ ਦੇ ਉੱਤੇ, ਉਹਦਾ 90% ਵਿਨਾਸ਼ ਹੋ ਚੁੱਕਾ ਹੁੰਦਾ ਹੈਗਾ ਆ। 90% ਤੱਕ ਤੁਸੀਂ ਸੈਕੰਡ ਸਟੇਜ ਦੇ ਵਿੱਚ ਰਹਿੰਦੇ ਆ, ਔਰ ਉਸ ਤੋਂ ਬਾਅਦ ਫਿਰ 90% ਜਿਹੜੀ ਆ ਉਹ ਸ਼ੁਰੂ ਹੁੰਦੀ ਆ, ਤਾਂ ਫਿਰ ਤੁਹਾਨੂੰ ਪਤਾ ਲੱਗਦਾ ਆ ਕਿ ਤੁਹਾਡੀ ਜਿਹੜੀ ਐਡੀਸਨ ਦੀ ਬਿਮਾਰੀ ਹੋ ਚੁੱਕੀ ਹੈਗੀ ਆ। ਇਸੇ ਤਰ੍ਹਾਂ ਜਦੋਂ ਸਿਲੀਅਕ ਬਿਮਾਰੀ ਜਿਹੜੀ ਪੇਟ ਦੀ ਬਿਮਾਰੀ ਹੈਗੀ ਆ ਉਦੋਂ ਜਾਂਚ ਕਰਦੇ ਆ ਤੇ ਉਹਦੇ ਜਿਹੜੀ ਬਾਇਓਪਸੀ ਲੈਂਦੇ ਆ ਤਾਂ ਉਹਦੇ ਵਿੱਚ ਜਿਹੜੇ ਵਿਲਾਈ ਹੁੰਦੇ ਹੈਗੇ ਆ ਸਾਡੀ ਇੰਟੇਸਟਾਈਨ ਦੇ, ਉਹ 80% ਜਿਹੜੇ ਆ ਉਹਨਾਂ ਦਾ ਵਿਨਾਸ਼ ਹੋ ਚੁੱਕਾ ਹੁੰਦਾ ਹੈਗਾ ਆ। ਇਸ ਕਰਕੇ 80% ਤੱਕ ਸਾਨੂੰ ਪਤਾ ਹੀ ਨਹੀਂ ਲੱਗਦਾ, ਔਰ ਅਸੀਂ ਇਹ ਸਮਝਦੇ ਰਹਿੰਦੇ ਆ ਕਿ ਸਾਨੂੰ ਪਤਾ ਨਹੀਂ ਕੀ ਬਿਮਾਰੀ ਹੈਗੀ ਆ, ਕੋਈ ਜਨਰਲ ਮਤਲਬ ਵੀਕਨੈਸ ਹੈਗੀ ਆ, ਜਨਰਲ ਟਾਇਰਡਨੈਸ ਹੈਗੀ ਆ, ਲੋ ਗ੍ਰੇਡ ਫੀਵਰ ਹੈਗਾ ਆ, ਉਹੀ ਉਹਦੇ ਵਿੱਚ ਸੈਕੰਡ ਸਟੇਜ ਦੇ ਵਿੱਚ ਹੀ ਅਸੀਂ ਘੁੰਮਦੇ ਰਹਿੰਦੇ ਹੈਗੇ ਆ। ਇਸ ਤਰੀਕੇ ਦੇ ਨਾਲ ਇਹਦੀਆਂ 3 ਸਟੇਜੇ ਜਿਹੜੀਆਂ ਹੈਗੀਆਂ ਆ ਉਹ ਸਾਨੂੰ ਪਤਾ ਲੱਗਦਾ ਹੈਗਾ ਆ। ਸੋਜਿਸ਼ ਦੇ ਚਿੰਨ, ਜੇ ਸਾਡੀ ਬੋਡੀ ਦੇ ਵਿੱਚ ਸੋਜਿਸ਼ ਹੁੰਦੀ ਆ ਉਹਦੇ ਚਿੰਨ ਕੀ ਹੈਗੇ ਆ? ਤੁਹਾਡੀ ਬੇਸਲਾਈਨ ਨੂੰ ਜਾਣਨ ਲਈ ਸੋਜਿਸ਼ ਦੇ ਸਭ ਤੋਂ ਆਮ ਲੱਛਣ, ਸਭ ਇੰਡੀਕੇਸ਼ਨ ਜਿਹੜੇ ਸੰਕੇਤ ਹੈਗੇ ਆ ਉਹ ਦਿਖਾਉਂਦੇ ਹਨ, ਜਿਵੇਂ ਕਿ ਚਿੰਤਾ, ਉਦਾਸੀ, ਇਹ ਵੀ ਇੱਕ ਲੱਛਣ ਹੈਗਾ ਆ। ਊਰਜਾ ਦਾ ਤੁਹਾਡਾ ਐਨਰਜੀ ਲੈਵਲ ਘਟ ਜਾਂਦਾ ਆ, ਤੁਹਾਡੀ ਬੋਡੀ ਦੇ ਵਿੱਚ ਉਹ ਤਾਕਤ ਨਹੀਂ ਰਹਿੰਦੀ, ਤੁਹਾਡੀ ਦਿਮਾਗੀ ਧੁੰਦ ਹੋ ਜਾਂਦੀ, ਬ੍ਰੇਨ ਫੌਗ ਹੋ ਜਾਂਦਾ, ਤੁਹਾਡਾ ਦਿਮਾਗ ਪੂਰੀ ਤਰ੍ਹਾਂ ਕੰਮ ਨਹੀਂ ਕਰਦਾ। ਫਿਰ ਇਹਦੇ ਟੈਸਟ ਵੀ ਹੈਗੇ ਆ ਜਿਹਨੂੰ ਅਸੀਂ ਹਾਈ ਸੈਂਸਿਟਿਵਿਟੀ CRP ਟੈਸਟ ਕਹਿੰਦੇ ਆ, ਫਿਰ ਹੋਮੋਸਿਸਟਿਨ ਟੈਸਟ ਕਹਿੰਦੇ ਆ, ਤੇ ਖੂਨ ਵਿੱਚ ਫੈਰੀਟੀਨ ਦਾ ਟੈਸਟ ਕਹਿੰਦੇ ਆ। ਇਹ ਟੈਸਟਾਂ ਨਾਲ ਵੀ ਤੁਹਾਡੇ ਜਿਹੜੇ ਸੋਜਿਸ਼ ਹੈਗੀ ਆ ਬੋਡੀ ਦੇ ਵਿੱਚ ਉਹਦਾ ਪਤਾ ਲਗਾਇਆ ਜਾ ਸਕਦਾ ਹੈਗਾ ਆ। ਆਟੋ ਇਮਿਊਨਿਟੀ ਦੇ ਜੈਨੇਟਿਕਸ ਕੀ ਹੈਗੇ ਆ? ਜੈਨੇਟਿਕਸ ਜ਼ਿਆਦਾਤਰ ਸਾਡੇ ਨਿਯੰਤਰਣ ਵਿੱਚ ਨਹੀਂ ਹੈ ਤੇ ਲਗਭਗ 8% ਮਾਮਲਿਆਂ ਵਿੱਚ ਕੰਮ ਕਰਦਾ ਹੈ। ਜੋ ਸਾਡੇ ਜੀਨਸ ਹੈਗੇ ਆ ਉਹ ਸਿਰਫ 8% ਕੰਮ ਕਰਦੇ ਹੈਗੇ ਆ, ਬਾਕੀ ਦਾ ਐਪੀਜੈਨੈਟਿਕ ਹੈਗੇ ਆ। ਸਰੀਰ ਨੂੰ ਰਸਾਇਣਿਕ, ਭੌਤਿਕ ਤੇ ਮਨੋਆਤਮਿਕ ਸਾਈਕੋ ਸਪਿਰਚੁਅਲ ਇਨਪੁਟਸ ਦੁਆਰਾ ਪ੍ਰਭਾਵਿਤ ਐਪੀਜੈਨੈਟਿਕਸ ਜੋ ਜੈਨੇਟਿਕਸ ਨੂੰ ਨਿਯੰਤਰਣ ਕਰਦਾ ਹੈ। ਇਹ ਜਿਹੜੇ ਸਾਡੇ ਰਸਾਇਣਿਕ, ਭੌਤਿਕ ਤੇ ਮਨੋਆਤਮਿਕ ਸਾਈਕੋ ਸਪਿਰਚੁਅਲ ਇਨਪੁਟਸ ਹੈਗੇ ਆ ਜੋ ਅਸੀਂ ਬਾਹਰਲੇ ਵਾਤਾਵਰਣ ਚੋਂ ਦਿੰਦੇ ਹੈਗੇ ਆ ਉਹ ਜੈਨੇਟਿਕਸ ਨੂੰ ਪ੍ਰਭਾਵਿਤ ਕਰਦੇ ਹੈਗੇ, ਨਿਯੰਤਰਣ ਕਰਦੇ ਹੈਗੇ ਆ। ਜੈਨੇਟਿਕਸ ਦੁਆਰਾ ਨਿਯੰਤਰਣ ਫੀਨੋ ਜੈਨੇਟਿਕ ਪ੍ਰਕਿਰਿਆ ਨੂੰ ਬਦਲ ਦਿਓ,
ਫੀਨੋਜੈਨੈਟਿਕ ਇਹ ਆ ਕਿ ਉਹਦਾ ਜਿਹੜਾ ਇਫੈਕਟ ਹੁੰਦਾ ਹੈਗਾ ਉਹਨੂੰ ਅਸੀਂ ਫੀਨੋਜੈਨੈਟਿਕ ਕਹਿੰਦੇ ਹੈਗੇ ਆ। ਸਾਡੇ ਜੈਨੈਟਿਕਸ ਸਾਡੇ ਜੀਨਾਂ ਦੁਆਰਾ ਕੰਮ ਕਰਦੇ ਆ, ਜੀਨ ਜਿਹੜੇ ਹੈਗੇ ਆ ਉਹਨਾਂ ਦੇ ਸਵਿੱਚ ਔਨ ਔਰ ਆਫ ਸਾਡੀ ਐਪੀਜੈਨੈਟਿਕ ਕਰਦੀ ਹੈਗੀ ਆ, ਸਕਾਰਾਤਮਕ ਤੇ ਨਕਾਰਾਤਮਕ ਸਵਿੱਚਾਂ ਦੇ ਅਧੀਨ ਕੰਮ ਕਰਦੇ ਹਨ। ਜੇ ਸਾਡੇ ਸਕਾਰਾਤਮਕ ਪੋਜ਼ਿਟਿਵ ਐਟੀਚਿਊਡ ਆ, ਪੋਜ਼ਿਟਿਵ ਉਹ ਸਵਿੱਚਾਂ ਨੂੰ ਔਨ ਕਰ ਦਿੰਦੇ ਆ, ਜਿਹੜੇ ਨੈਗੇਟਿਵ ਹੈਗੇ ਆ ਉਹ ਸਵਿੱਚਾਂ ਨੂੰ ਆਫ ਕਰ ਦਿੰਦੇ ਆ। ਜੈਨੇਟਿਕਸ ਦਾ ਇਹ ਇੱਥੋਂ ਤੱਕ ਕੰਮ ਹੈਗਾ ਆ। ਸਕਾਰਾਤਮਕ ਸਵਿੱਚ ਫੀਨੋਜੈਨੇਟਿਕ ਮਾਰਗ ਨੂੰ ਖੋਲਦਾ ਹੈ, ਫੀਨੋਜੈਨੇਟਿਕ ਮਤਲਬ ਕਿ ਉਹਦੇ ਜਿਹੜੇ ਇਫੈਕਟਸ ਹੈਗੇ ਆ ਉਹਨਾਂ ਨੂੰ ਖੋਲ ਦਿੰਦਾ ਹੈ, ਤੇ ਨਕਾਰਾਤਮਕ ਸਵਿੱਚ ਜਿਹੜਾ ਆ ਉਹ ਫੀਨੋਜੈਨੇਟਿਕ ਮਾਰਗ ਨੂੰ ਰੋਕਦਾ ਹੈ ਜਾਂ ਬੰਦ ਕਰ ਦਿੰਦਾ ਹੈਗਾ ਆ। ਸਵਿੱਚ ਸਾਡੇ ਇਸ ਐਪੀਜੈਨੈਟਿਕ ਪ੍ਰਣਾਲੀ ਦੇ ਨਿਯੰਤਰਣ ਅਧੀਨ ਹਨ। ਚੰਗੇ ਪੋਸ਼ਣ, ਜਿਹੜਾ ਸਾਡਾ ਨਿਊਟ੍ਰੀਸ਼ਨ ਹੈਗਾ ਜੀ ਅੱਛਾ ਹੈਗਾ, ਅਸੀਂ ਗੁੱਡ ਨਿਊਟ੍ਰੀਸ਼ਨ ਲੈਂਦੇ ਹੈਗੇ ਹਾਂ, ਸਾਡੇ ਜਿਹੜੇ ਹੈਗੇ ਆ ਸਪਲੀਮੈਂਟਸ ਅਸੀਂ ਪੂਰੇ ਲੈਂਦੇ ਹੈਗੇ ਹਾਂ, ਸਕਾਰਾਤਮਕ ਜੀਵਨ ਸ਼ੈਲੀ ਹੈਗੀ ਆ, ਉਹਦੇ ਐਪੀਜੈਨੈਟਿਕ ਸਾਧਨਾਂ ਨਾਲ ਇਹਨਾਂ ਜੀਨਾਂ ਤੇ ਕੰਮਕਾਜ ਨੂੰ ਅਸੀਂ ਬਦਲ ਸਕਦੇ ਹੈਗੇ ਹਾਂ। ਅਸੀਂ ਆਪਣੇ ਇਸ ਐਪੀਜੈਨੈਟਿਕ ਪ੍ਰਣਾਲੀ ਦੁਆਰਾ ਆਪਣੇ ਜੀਨਾਂ ਨੂੰ 92% ਸਮਾਂ ਨਿਯੰਤਰਣ ਕਰ ਸਕਦੇ ਹਾਂ। ਇਹਦਾ ਮਤਲਬ ਹੈ ਸਾਰਾ ਕੁਛ ਸਾਡੇ ਆਪਣੇ ਹੱਥ ਦੇ ਵਿੱਚ ਹੈਗਾ ਆ, ਅਸੀਂ ਆਪ ਨਿਯੰਤਰਣ ਕਰ ਸਕਦੇ ਹਾਂ। ਅਸੀਂ ਕਿੱਦਾਂ ਦਾ ਖਾਣਾ ਆ, ਕਿੱਦਾਂ ਦਾ ਪੀਣਾ ਆ, ਕਿੱਦਾਂ ਦਾ ਰਹਿਣਾ ਸਹਿਣਾ ਆ, ਕਿੰਨੀ ਨੀਂਦ ਲੈਣੀ ਆ, ਕਿੰਨਾ ਅਸੀਂ ਆਪਣੇ ਮਾਈਂਡ ਨੂੰ ਸਕਾਰਾਤਮਕ ਰੱਖਣਾ ਹੈਗਾ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਉਹ ਉਸ ਤਰੀਕੇ ਦੇ ਨਾਲ ਅਸੀਂ ਇਸ ਬਿਮਾਰੀ ਨੂੰ ਕਾਬੂ ਆਪਣੇ ਆਪ ਕਰ ਸਕਦੇ ਹੈਗੇ ਹਾਂ। ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ ਹੈ। ਸਾਡੀ ਬਾਇਓਕੈਮਿਸਟਰੀ ਸਾਡੇ ਪੋਸ਼ਣ ਦੇ ਬਰਾਬਰ ਹੈ। ਜੋ ਸਾਡੇ ਬਾਡੀ ਦੇ ਵਿੱਚ ਬਾਇਓਕੈਮਿਸਟਰੀ ਚੱਲ ਰਹੀ ਆ ਉਹ ਜੋ ਕੁਛ ਅਸੀਂ ਖਾਂਦੇ ਪੀਂਦੇ ਹੈਗੇ ਹਾਂ ਉਹਦੇ ਤੇ ਡਿਪੈਂਡੈਂਟ ਹੈਗੀ ਆ। ਅੱਛਾ ਖਾਵਾਂਗੇ ਅੱਛਾ ਸਾਡਾ ਬਾਇਓਕੈਮਿਸਟਰੀ ਹੋਏਗੀ, ਜੇ ਬੁਰਾ ਖਾਵਾਂਗੇ, ਗਲਤ ਖਾਵਾਂਗੇ, ਫਾਸਟ ਫੂਡ ਖਾਵਾਂਗੇ, ਕੈਮੀਕਲ ਭਰਿਆ ਖਾਵਾਂਗੇ, ਪ੍ਰੋਸੈਸਡ ਫੂਡ ਖਾਵਾਂਗੇ, ਗੰਦੇ ਚੀਜ਼ਾਂ ਖਾਵਾਂਗੇ, ਉਹ ਸਾਡੀ ਬਾਇਓਕੈਮਿਸਟਰੀ ਉਹਦੇ ਮੁਤਾਬਕ ਹੋ ਜਾਏਗੀ। ਮਨੁੱਖ ਵਿੱਚ 100 ਖਰਬ ਸੈੱਲਾਂ ਵਿੱਚੋਂ ਹਰ ਇੱਕ ਇੱਕ ਜੀਵਤ ਢਾਂਚਾ ਹੈ ਜੋ ਅਣਮਿੱਥੇ ਸਮੇਂ ਲਈ ਜਿਉਂਦਾ ਰਹਿ ਸਕਦਾ ਹੈ, ਹਰ ਅਣਮਿੱਥੇ ਸਮੇਂ ਲਈ, ਅਤੇ ਜ਼ਿਆਦਾਤਰ ਮਾਮਲਿਆਂ ਵਿੱਚ ਆਪਣੇ ਆਪ ਨੂੰ ਦੁਬਾਰਾ ਪੈਦਾ ਕਰ ਸਕਦਾ, ਆਪਣੇ ਆਪ ਨੂੰ ਦੁਬਾਰਾ ਕਰ ਸਕਦਾ ਹੈ, ਬਸ਼ਰਤੇ ਇਸਦੇ ਆਲੇ ਦੁਆਲੇ ਦੇ ਤਰਲ ਪਦਾਰਥਾਂ ਵਿੱਚ ਢੁਕਵੇਂ ਪੌਸ਼ਟਿਕ ਤੱਤ ਹੋਣ। ਢੁਕਵੇਂ ਪੌਸ਼ਟਿਕ ਤੱਤ ਹੋਣ, ਗਾਈਟਨ ਏ ਜਿਹੜਾ ਕਿ ਬਹੁਤ ਫਿਜ਼ੀਓਲੋਜਿਸਟ ਹੈਗਾ ਜਿਹਨੇ ਬਹੁਤ ਕਿਤਾਬਾਂ ਲਿਖੀਆਂ, ਉਹਦਾ ਇਹ ਕਥਨ ਹੈਗਾ ਆ ਕਿ ਇੰਨੇ ਸੈੱਲ ਸਾਡੀ ਬਾਡੀ ਦੇ ਵਿੱਚ ਹੈਗੇ ਆ ਜਿਹੜੇ ਕਿ ਅਣਮਿੱਥੇ ਸਮੇਂ ਲਈ ਜੀ ਸਕਦੇ ਆ, ਜੇ ਅਸੀਂ ਉਹਨੂੰ ਇਨਵਾਇਰਮੈਂਟ ਉਦਾਂ ਦਾ ਦੇ ਦਈਏ, ਉਦਾਂ ਦਾ ਖੁਰਾਕ ਦੇ ਦਈਏ, ਪੌਸ਼ਟਿਕ ਤੱਤ ਦੇ ਦਈਏ, ਤਾਂ ਉਹ ਹਮੇਸ਼ਾ ਲਈ ਜੀਂਦੇ ਰਹਿ ਸਕਦੇ ਆ। ਇਹ ਇਹ ਇੱਕ ਉਹਦਾ ਕਥਨ ਹੈਗਾ ਆ ਜਿਹੜਾ ਕਿ ਬਹੁਤ ਟਰੂ ਹੈ, ਸੱਚਾਈ ਹੈ ਇਹਦੇ ਵਿੱਚ। ਵਾਤਾਵਰਨ ਦੇ ਕਾਰਨ, ਵਾਤਾਵਰਨ ਕਿਸ ਤਰ੍ਹਾਂ ਦਾ ਸਾਡਾ ਹੁੰਦਾ, ਜ਼ਹਿਰੀਲੇ ਪਦਾਰਥ ਜਿਹਦੇ ਵਿੱਚ ਟੌਕਸਿਨਸ ਹੈਗੇ ਆ, ਔਰ ਕਈ ਕਮੀਆਂ ਹੈਗੀਆਂ ਸਾਡੇ ਖਾਣ ਪੀਣ ਦੇ ਵਿੱਚ ਜਿਹੜੀਆਂ ਕਿ ਸਾਨੂੰ ਇਹ ਬਿਮਾਰੀ ਦਿੰਦੇ ਹੈਗੀਆਂ। ਜ਼ਹਿਰੀਲੇ ਜਿਹੜੇ ਹੈਗੇ ਟੌਕਸਿਨਸ, ਉਹਨਾਂ ਦਾ ਇਲਾਜ ਕੀ ਆ? ਇਹ ਜ਼ਹਿਰੀਲੇ ਪਦਾਰਥ ਕਿਹੜੇ ਕਿਹੜੇ ਆ? ਅਸੀਂ ਆਪਣੇ ਭੋਜਨ, ਪਾਣੀ, ਹਵਾ ਤੇ ਆਪਣੇ ਆਲੇ ਦੁਆਲੇ ਦੇ ਜ਼ਰੀਏ ਇਹਨਾਂ ਤੋਂ ਬਚ ਸਕਦੇ ਹਾਂ। ਸੂਖਮ ਜੀਵ ਜਿਹੜੇ ਮਾਈਕਰੋ ਔਰਗੈਨਿਜ਼ਮ ਜਾਂ ਪਰਜੀਵੀ ਪੈਰਾਸਾਈਟਸ ਹੈਗੇ ਆ, ਜਾਂ ਘਾਤਕ ਸੈੱਲ ਸਾਡੇ ਮੈਲੀਗਨੈਂਟ ਸੈੱਲ ਜਿਹੜੇ ਕੈਂਸਰ ਸੈੱਲਸ ਹੈਗੇ ਆ, ਅਲੱਗ